ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੁਹਾਡਾ ਸਵਾਗਤ ਹੈ ਜੀ ਸਾਡੀ ਅੱਜ ਦੀ ਜਿਹੜੀ YouTube ਵੀਡੀਓ ਹੈ ਸਾਡੇ ਚੈਨਲ ਦੇ ਉੱਪਰ ਜੇਕਰ ਤੁਸੀਂ ਨਵੇਂ ਹੋ ਜੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਬੈਲ ਆਈਕਨ ਨੂੰ ਦਬਾਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ ਉਹ ਹੈ ਸਾਹਿਤ ਦੇ ਰੂਪ ਬੱਚਿਆਂ ਦੇ ਲਗਾਤਾਰ ਕਮੈਂਟ ਆ ਰਹੇ ਸੀਗੇ कुछ बच्चों ने परसनली भी कॉन्टैक्ट किया कि सर साहित्य रूप के उपर जरूर वीडियो बनाओ। साहित्य रूप जिहड़ा साडा टॉपिक है विशा ये थोड़ा बहुत ज़्यादा लंबा है फिर भी असी कोशिश की है जी इस अपने लैक्चर के एक पूरी जी बुक है उन्होंने असी एक लैक्चर के लैके आता जे मैं कह कि गागर के सागर भरन की कोशिश की है ये फिर दोबारा किसी दिन जिन्हें भी साहित्य रूप है उन्होंने उपर अलग अलग करके असी वीडियो अपलोड करने की कोशिश करांगे। फिलहाल इनू थोड़ा संखेप दे विच असी कीता तां कि जिहड़ा कंसैप्ट है उन्हों तुसी समझ सको और जिहड़ियां मेन चीज़ां साहित्य रूप जिहड़े है उन्हां दे नाल जुड़ियां होईयां उन्हां नू तुसी समझ सको जी ये असी कोशिश की है जी अपनी इस वीडियो दे विच। वीडियो नू देखण तों बाद तुसी अपने कमेंट जरूर दिओ जी ਤੁਹਾਨੂੰ किस तरह की लगी है कितने कोई कमी लगती है तो भी दसो असी अगे वास्ते सुधार करन दी कोशिश करांगे जी। बहुत सारे चैनल हैगे जी यूट्यूब दे उपर जिथे पंजाबी विषय के बारे च या SST या होर विषयों के बारे च पढ़ाया जाता साडा थोड़ा अलग सिस्टम है जी असी कोई वट्सअप ग्रुप नहीं चला रहे कोई Paytm करन लई नहीं कह रहे कोई भी इस तरह का फाइनैंशियल नहीं है सिर्फ एक शौक के तौर पर जरा असी इनू स्टार्ट किया जी और खास करके बच्चे जोड़े है वो फोन करते भी सर यूट्यूब के उपर जरूर तुसी करो 12 साल तो असी टीचिंग कर रहे हैं जी एक्सपीरियंस है 12 साल का और बहुत सारे बच्चे है जिन्होंने साढ़े को पढ़ के PTET क्लीयर किया जॉब्स नैट UGC और मास्टर केडर दियाँ और होर भी जिन्नियां जॉब्स हैगियां उन्होंने हासिल कीतियां तो उम्मीद करते हैं जी तुसी भी जिहड़े सारे वीडियो देख रहे हैं तुसी भी इसे तरह मेहनत करोगे और अपनी जिंदगी दे विच किसी ना किसी मुकाम ते पहुँचोगे और सानू भी इस गल का माण होगा कि तुसी जिस मुकाम ते पहुँचे हो उहदे विच असी कदे ना कदे कुछ सहयोग करन विच कामयाब होए सी। ठीक है जी शुरू करते हैं जी अज की वीडियो साहित्य दे रूप। सब तो पहला है जी साहित्य रूप दे विच असी पहला असी टॉपिक वाइज देख लें जी साहित्य रूप होंगे कि जी सब तो पहला जो साहित्य रूप है जी वो है कविता दूसरा है जी नावल साहित्य तीसरा रूप है इकांगी अगला रूप है जी साहित्य किस्सा ते उत्तो अगला रूप है जी काफ़ी काफ़ी वो तो अगला है जी साहित्य का रूप जिंद अज असी चर्चा करांगे जी वो है वार वार तो अगला है जी जंगनामा जंगनामा तो अगे है जी नाटक फिर है जी निक्की कहानी निक्की कहानी अगे है जी निबंध फिर है जी सफरनामा और जिहड़ा लास्ट है जी वह जीवन कथा जिन्हों जीवनी या स्वैजीवनी भी आप कह दें ये सगे जी साहित्य रूप दोबारा एक बारी आप देख लीए कि रिपीट कर लें कविता नावल एकांगी किस्सा काफ़ी वार जंगनामा नाटक निक्की कहानी ठीक है जी निबंध सफरनामा जीवन कथा जीवनी स्वैजीवनी ठीक है जी जीवन कथा के दो पार्ट है जी एक जीवनी एक स्वैव जीवनी जिन्हों की हुण असी गल की है जी उन्होंने फिर बारी बारी हुण आपां एक्सप्लेनेशन वालू चलते हैं। सब तो पहला जिहड़ा साहित्य का रूप है कविता कविता के बारे च तुसी सारे वैसे तो जाणू हो जी काफ़ी ज़्यादा पढ़ते हो कविता के बारे च अलग अलग जिहड़े विद्वान ने परिभाषा अलग अलग हैगी हुण असी क्योंकि साडे कोल टाइम थोड़ा ज़्यादा परिभाषा के चक्कर में असी नहीं पवांगे फिर भी यह मन्निया जांदा भारत के जिहड़े आचारिया होए पुराने उन्होंने विचार हैगे जी कि रसात्मक वाक है जिहड़ा शब्द है अर्थ है उन्होंने जिहड़ा सुमेल है वह कविता हुंदी है। कविता का एक खास लक्षण है जी कि जीवन के जिहड़ा भी दृश्य पेश करती है
उस कविता दे नाल साडियां भावनावां नूं अवेग आंदा है ना, भावना दा अंग बनदी है, मतलब बहुत ज्यादा जिहड़ी है फीलिंग्स दे नाल जुड़ी हुई चीज़ हुंदी है। भावनावां किसी भी तरह दी हो सकदियां जी। कविता जिहड़ी है मनुख दे अनुभव दी जिंद जानवी नूं कहा गया जी। शायद तुसीं प्रोफेसर पूरन सिंह उन्हां दा वी सुणिया होवे, उन्होंने कहा सीगा कि प्यार विच मोए बंदिआं दे मिठे वचन कविता हन। इस तरह दीआं इहदीआं परिभाषावां हैगीआं जी कविता दीआं। हुण आपां अगे गल करदे हां जी कविता दे तत्त। कविता दे तत्त किहड़े किहड़े हुंदे जी? सब तो पहला जिहड़ा तत्त है जी कविता दे विच उह हुंदा जी भाव। किसी भी कविता दा मेन तत्त जिहड़ा भाव है। हुण देखो जिहड़ा साडा मन है उहदे विच अनेकां भावनावां जिहड़ीआं जन्म लैंदीआं उभरदियां रहिंदियां, उन्हां भावनावां दे विच्चों ही कविता उपजदी है। ठीक है जी, तो भाव जिहड़ा कविता दा मेन तत्त हुंदा है। नैक्सट है जी कल्पना। हुण एक तुसीं सुणिया होणा जी हिंदी दा कि जहां नहीं पहुंचे रवि वहां पहुंचे कवि, ये कहावत है हिंदी दी। ते हुण इहदा अर्थ की है जी कि जिहड़ी कविता है उहदे विच कल्पना दा तत्त हुंदा, मतलब जिहड़ियां चीज़ां कहियां जा रहियां जिस तरीके नाल उन्हां नूं तुलना दित्ती जा रही है, शब्दां दे नाल चित्र चित्रे जाते हैं कविता दे विच। जरूरी नहीं कि वह जड़े है वह रियलिस्टिक होंगे, सच्चाई भी उदा ही होगी, पर वो असल दे विच की है वह कल्पना होंगी है कवि की। ठीक है जी, अगला तत्त है बुद्धि। कविता दे विच जड़ा अगला तत्त बुद्धि है जी। बुद्धि दे बारे च कहा गया जी कि बुद्धि का उही स्थान है कविता दे विच जो घोड़सवारी दे विच लगाम दा है। जे कविता दे जे घोड़े दे उपर लगाम ना होवे तो उहदा दिशा जिहड़ी है उहनूं कंट्रोल करना बहुत मुश्किल हो जूगा जी। इसे तरह कविता जिहड़ी उह भावनावां दा हड़ है जी, उहनां भावनावां नूं कौण कंट्रोल करदा, उहनां नूं बुद्धि कंट्रोल करदी है। ठीक है जी, अगला तत्त जिहड़ा इहदे विच सीगा बुद्धि। बुद्धि तो अगला तत्त है जी रस। रस दा अर्थ है जी स्वाद। हुण शब्दां दे नाल पढ़न वाले नूं रस मिलदा, आनंद मिलता, वो शब्द जड़े है वह रसा की उत्पत्ति करते हैं जी, उन्होंने जोड़ के साडे मोहरे पेश करते हैं। तुम पढ़िया होगा ये बारे च, सिंगार रस हों जी, रौद रस, वीर रस, अलग अलग तरह के रस होंगे, वह रस भी जड़ा है वह कविता का तत् है। अगला तत् है जी कविता का बिंब। बिंब का की अर्थ है जी? बिंब अंग्रेजी शब्द, ये बिंब के लिए इमेज वरत्या जाता, तस्वीर चित्रण कर देना। जदों कोई बोलता है जी कविता जा लिखी जाती है उस जड़ियाँ साढ़े सामने तस्वीर खड़ी कर दी जाती है जी बिंब। जो भी असी कविता सुनेंगे उस कोई ना कोई सानू बिंब झलकता है। अगला है जी प्रतीक। प्रतीक है जी जो असी तुलना करते हैं कविता दे विच एक चीज़ की दूजे दे नाल, अंग्रेजी का शब्द के लिए सिंबल है। ठीक है जी, जिदा किसी कठोर कह दिता जाता, जिदा किसी ने अपने महबूब के बारे कविता लिखी होगी उन्होंने कहें जी तू तो पत्थर है, पत्थर दिल है, पत्थर का अर्थ है कठोर होना, इस तरह के नाल प्रतीक है। वो तो अगे है जी अलंकार। अलंकार जिहड़ा वह कविता का शिंगार हुंदा जी, सजावट करना इहदा अर्थ है जी। उन जिहड़े शब्दों के नाल जिन्हां भावों के नाल जा कविता असी शिंगारदे हाँ जी उन्होंने अलंकार कहा जाता। ठीक है जी, अगे है छंद। छंद है जी कि असी कविता वर्णन किस तरह नाल करना, अलग अलग तरह के छंद होंगे, तुम्हें सुनया होना जिदा हीर का किस्सा बैंत छंद के लिखा गया। छंद का असल भाव हों जी वजन, तोल, सुर, विश्राम, ये चीज़ों का असी जदों ख्याल रखते हैं उन्होंने छंद कहा जाता। छंद तुम्हें पता ही है जी दो तरह के होंगे जी, मात्रिक और वर्णिक। एक दे विच मात्रावां गिणिया जांदियां, एक दे विच असी वर्णा की गिनती करते हैं। अगला है जी भाषा। भाषा बड़ा इंपोर्टेंट तत्व है जी। भाषा का अर्थ पंजाबी हिंदी अंग्रेजी नहीं है, भाषा का है कि वह किस तरीके अपने शब्दों अपने भावों प्रगट किया, उस चीज़ में भाषा किहड़े शब्दों की चोण की गई है, किहड़े अलंकार वरते गए है ना, किस तरह के नाल सजाया गया, जिहड़ी समुची पेशकारी है उन्हूं असी भाषा कहने हैं। ठीक है जी, अगे है जी वर्गीकरण। कविता का वर्गीकरण, वर्गीकरण का मतलब हुंदा जी भी उहदे विच कहड़ियां चीज़ां किन्ने हिस्सों असी कविता वंड सकते हैं। सब तो पहला है जी ये अंतरमुखी कविता। अंतरमुखी कविता की हुंदी है जी? जिहड़े अंदर दे भावां नूं बाहर दस्या जांदा वो जिहड़ी कविता है वह अंतरमुखी कविता हुंदी है। ठीक है जी, अपने भावों मनदियां नूं असीं प्रगट करते हैं। दूजी है जी बाहरमुखी कविता, जिहड़ियां बाहर असीं चीज़ां देखते हैं जदों उन्हां दी सुंदरता का वर्णन किया जाता वह कविता बाहरमुखी कविता कहा जाता। तीजा है जी नाटकाव। नाटकाव हुंदा जदों असीं किसी
ਘਟਨਾ ਨੂੰ ਜਾਂ ਕਿਸੇ ਨਾਟਕ ਨੂੰ ਕਾਵਿ ਦੇ ਰੂਪ ਵਿੱਚ ਦਰਸਾਉਂਦੇ ਹਾਂ। ਉਹ ਨਾਟਕ ਆਉਂਦਾ ਜਿੱਦਾਂ ਤੁਲਸੀਦਾਸ ਜੀ ਨੇ ਰਮਾਇਣ ਦੀ ਰਚਨਾ ਕੀਤੀ ਹੈ ਉਹ ਕਵਿਤਾ ਹੈਗੀ, ਪਰ ਉਹਦੇ ਵਿੱਚ ਇੱਕ ਪੂਰੇ ਦ੍ਰਿਸ਼ ਚੱਲਦੇ ਹੈ ਨਾ, ਰਾਮ ਚੰਦਰ ਹੈ ਜੀ, ਸੀਤਾ ਹੈ, ਰਾਵਣ ਆਇਆ, ਇੱਦਾਂ ਹੋਈ, ਇਹ ਸਾਰੀਆਂ ਚੀਜ਼ਾਂ ਕੀ ਹੈ, ਨਾਟਕ ਆਵ ਹੈ। ਜਿਹੜੇ ਕਾਲੀਦਾਸ ਹੈ ਉਹਨਾਂ ਦਾ ਸ਼ਕੁੰਤਲਾ ਉਹ ਵੀ ਇਸੇ ਤਰ੍ਹਾਂ ਦਾ ਨਾਟਕ ਆਵ ਹੈ। ਸਮਝ ਗਏ ਹੋਗੇ ਜੀ ਤੁਸੀਂ ਨਾਟਕ ਆਵ ਕੀ ਹੁੰਦਾ। ਅੱਗੇ ਹੈ ਜੀ ਨਾਵਲ। ਦੂਸਰਾ ਜਿਹੜਾ ਸਾਡਾ ਸਾਹਿਤ ਦਾ ਰੂਪ ਹੈ ਜੀ ਉਹ ਨਾਵਲ ਹੈ। ਨਾਵਲ ਇੱਕ ਵਰਣਾਤਮਕ ਕਥਾ ਹੁੰਦੀ ਹੈ ਜੀ, ਲੰਬੀ ਚੌੜੀ ਵਿਸਤਾਰ ਦੇ ਵਿੱਚ ਕਿਸੇ ਸਟੋਰੀ ਨੂੰ ਦੱਸਿਆ ਜਾਂਦਾ, ਕਥਾ ਦਾ ਅਰਥ ਹੈ ਸਟੋਰੀ, ਕਹਾਣੀ, ਕਥਾ, ਉਹਨੂੰ ਬੜਾ ਵਿਸਤਾਰ ਦੇ ਕੇ ਦੱਸਿਆ ਜਾਂਦਾ, ਉਹਨੂੰ ਅਸੀਂ ਨਾਵਲ ਕਹਿੰਦੇ ਹਾਂ। ਨਾਵਲ ਦੇ ਤੱਤ ਕਿਹੜੇ ਹੈ ਜੀ? ਸਭ ਤੋਂ ਪਹਿਲਾ ਤੱਤ ਹੈ ਜੀ ਕਥਾ ਵਸਤੂ, ਕੋਈ ਨਾ ਕੋਈ ਸਟੋਰੀ ਹੋਊਗੀ ਜਿਹਦੇ ਦੁਆਲੇ ਨਾਵਲ ਨੂੰ ਖੜਾ ਕੀਤਾ ਜਾਂਦਾ, ਠੀਕ ਹੈ ਜੀ। ਪਹਿਲਾ ਜਿਹੜਾ ਇਹਦਾ ਤੱਤ ਹੈ ਉਹ ਹੈ ਕਥਾ ਵਸਤੂ। ਦੂਸਰਾ ਹੈ ਜੀ, ਅਗਲਾ ਇਹਦਾ ਤੱਤ ਹੈ ਜੀ ਚਰਿੱਤਰ ਚਿਤਰਣ। ਚਰਿੱਤਰ ਚਿਤਰਣ ਦਾ ਮਤਲਬ ਹੈ ਜੀ ਪਾਤਰਾਂ ਦੀ ਉਸਾਰੀ। ਹੁਣ ਕੋਈ ਕਹਾਣੀ ਹੈ ਜੀ, ਉਹਦੇ ਅੰਦਰ ਜਿਹੜੇ ਪਾਤਰ ਹੈ ਫਿਰ ਉਹਨਾਂ ਦੇ ਪ੍ਰਗਟਾ ਕੀਤਾ ਜਾਂਦਾ, ਮਤਲਬ ਕਿਸੇ ਨੂੰ ਆਪਾਂ ਹੀਰੋ ਦਿਖਾਉਣਾ, ਨਾਇਕ ਹੈ, ਕਿਸੇ ਨੂੰ ਬੁਰਾ ਦਿਖਾਉਣਾ, ਫਿਰ ਇਸ ਤਰ੍ਹਾਂ ਦੀਆਂ ਸਥਿਤੀਆਂ ਕ੍ਰੀਏਟ ਕੀਤੀਆਂ ਜਾਂਦੀਆਂ ਕਿ ਉਹ ਪਾਤਰਾਂ ਦੇ ਜਿਹੜੇ ਅਸਲੀ ਸੁਭਾਅ ਹੈ ਉਹ ਸਾਹਮਣੇ ਆ ਜਾਣ। ਅੱਗੇ ਹੈ ਜੀ ਵਾਰਤਾਲਾਪ ਸੰਵਾਦ। ਪਾਤਰ ਜਿਹੜੇ ਆਪਸ ਦੇ ਵਿੱਚ ਉਹ ਕਿਸ ਤਰ੍ਹਾਂ ਗੱਲ ਕਰਦੇ ਹੈ ਉਹਨੂੰ ਆਪਾਂ ਵਾਰਤਾਲਾਪ ਕਹਿੰਦੇ ਹਾਂ ਜੀ, ਸੰਵਾਦ। ਇਹ ਵੀ ਅਗਲਾ ਤੱਤ ਹੈ ਜੀ। ਉਹ ਤੋਂ ਬਾਅਦ ਹੈ ਜੀ ਦੇਸ਼, ਕਾਲ ਜਾਂ ਵਾਤਾਵਰਣ, ਮਤਲਬ ਕਿਸ ਸਮੇਂ ਦੀ ਗੱਲ ਹੋ ਰਹੀ ਹੈ ਜੀ। ਹੁਣ ਆਪਾਂ ਇਹ ਸਮਝੀਏ ਜਿੱਦਾਂ ਕੋਈ ਨਾਵਲ ਪੰਜਾਬੀ ਦੇ ਵਿੱਚ ਹੈ ਜੀ, ਆਜ਼ਾਦੀ ਤੋਂ ਪਹਿਲਾਂ ਦੇ ਕਿਸੇ ਸੰਘਰਸ਼ ਦੀ ਗੱਲ ਕਰਦਾ, ਠੀਕ ਹੈ ਜੀ। ਹੁਣ ਦੇਸ਼ ਕਿਹੜਾ ਹੋ ਗਿਆ ਜੀ? ਭਾਰਤ। ਸਮਾਂ ਕਿਹੜਾ ਹੈ? ਜਦੋਂ ਆਜ਼ਾਦੀ ਨਹੀਂ ਹੋਈ ਸੀ। ਵਾਤਾਵਰਣ ਹੈ ਵੇ ਉਸ ਸਮੇਂ ਮਾਹੌਲ ਕਿਸ ਤਰ੍ਹਾਂ ਦਾ ਸੀਗਾ। ਮੰਨ ਲਓ ਕਿਸੇ ਕੋਈ ਆਜ਼ਾਦੀ ਦੇ ਸੰਘਰਸ਼ ਦੇ ਉੱਪਰ ਹੈ, ਅੰਗਰੇਜ਼ ਜ਼ੁਲਮ ਕਰ ਰਹੇ ਆ, ਜਿਹੜੇ ਉਹਨਾਂ ਦਾ ਦੇਸ਼ ਭਗਤ ਹੈ ਉਹਨਾਂ ਦਾ ਟਾਕਰਾ ਕਰ ਰਹੇ ਆ, ਇਹ ਸਾਰਾ ਵਾਤਾਵਰਣ ਹੋ ਜਾਏਗਾ, ਹੈ ਨਾ, ਦੇਸ਼, ਕਾਲ, ਵਾਤਾਵਰਣ। ਅੱਗੇ ਹੈ ਜੀ ਸ਼ੈਲੀ। ਸ਼ੈਲੀ ਦਾ ਮਤਲਬ ਹੈ ਕਿ ਵਰਣਨ ਕਿਸ ਢੰਗ ਦੇ ਨਾਲ ਕੀਤਾ ਗਿਆ, ਕਿੰਨੀ ਰੌਚਕਤਾ ਪੈਦਾ ਕਰ ਦਿੱਤੀ ਗਈ ਹੈ, ਠੀਕ ਹੈ ਜੀ। ਲਾਸਟ ਹੈ ਉਦੇਸ਼। ਉਦੇਸ਼ ਦਾ ਮਤਲਬ ਕੀ ਹੈ ਕਿ ਉਹਦਾ ਜਿਹੜਾ ਨਾਵਲ ਸਾਨੂੰ ਦੱਸਿਆ ਜਾ ਰਿਹਾ, ਜਿਹੜਾ ਅਸੀਂ ਨਾਵਲ ਪੜ੍ਹ ਰਹੇ ਹਾਂ, ਉਹ ਨਾਵਲ ਸਾਨੂੰ ਸਿਖਾਉਣਾ ਕੀ ਚਾਹੁੰਦਾ, ਨਾਵਲਕਾਰ ਕੀ ਚਾਹੁੰਦਾ ਹੈਗਾ, ਵੀ ਜਿਹੜੇ ਪੜ੍ਹਨ ਵਾਲੇ ਹੈ ਉਹਨਾਂ ਨੂੰ ਇਹ ਤੋਂ ਬਾਅਦ ਕੀ ਸੰਦੇਸ਼ ਮਿਲੇ, ਹੈ ਨਾ। ਕਈ ਚੀਜ਼ਾਂ ਹੁੰਦੀਆਂ ਮਾਰਕਸਵਾਦੀ ਨਾਵਲ ਹੈ ਜਿਹੜੇ ਗਰੀਬਾਂ ਦੀ ਲੁੱਟ ਦੇ ਉੱਪਰ ਬਣਾਏ ਜਾਂਦੇ ਆ, ਕੋਈ ਦੇਸ਼ ਭਗਤੀ ਨਾਲ ਸੰਬੰਧਿਤ ਹੁੰਦੇ ਆ, ਕਈ ਜਿਹੜੇ ਆ ਉਹ ਇਸਤਰੀਆਂ ਦੀ ਹਾਲਤ ਦੇ ਉੱਪਰ ਹੁੰਦੇ ਆ, ਤਾਂ ਕਿ ਪੜ੍ਹਨ ਵਾਲੇ ਜਿਹੜੇ ਆ ਉਹ ਸਮਝਣ ਕਿ ਇਸਤਰੀ ਦੀ ਹਾਲਤ ਖਰਾਬ ਹੈ, ਉਹਨੂੰ ਸੁਧਾਰਨ ਲਈ ਯਤਨ ਹੋਣਾ ਚਾਹੀਦਾ। ਅੱਗੇ ਹੈ ਜੀ ਨਾਵਲ ਦਾ ਵਰਗੀਕਰਨ ਹੈ ਜੀ, ਇਹਨੂੰ ਕਿੰਨੇ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਜੀ? ਨਾਵਲ ਦਾ ਜਿਹੜਾ ਵਰਗੀਕਰਨ 3 ਤਰ੍ਹਾਂ ਨਾਲ ਕੀਤਾ ਜਾਂਦਾ ਜੀ, ਤੱਤਾਂ ਦੇ ਆਧਾਰ ਤੇ, ਵਿਸ਼ੇ ਦੇ ਆਧਾਰ ਤੇ ਔਰ ਸ਼ੈਲੀ ਦੇ ਆਧਾਰ ਤੇ। ਅੱਗੇ ਇਹਨੂੰ ਵਿਸਤਾਰ ਨਾਲ ਦੇਖਦੇ ਹਾਂ ਜੀ। ਤੱਤਾਂ ਦੇ ਆਧਾਰ ਤੇ ਜਿਹੜਾ ਹੈਗਾ ਉਹ 2 ਤਰ੍ਹਾਂ ਦੇ ਨਾਵਲ ਹੁੰਦੇ ਆ ਜੀ। ਪਹਿਲਾ ਜੀ ਘਟਨਾ ਪ੍ਰਧਾਨ, ਮਤਲਬ ਕੋਈ ਘਟਨਾ ਹੈ ਉਸ ਘਟਨਾ ਦੇ ਉੱਪਰ ਨਾਵਲ ਨੂੰ ਬਣਾਇਆ ਗਿਆ, ਸਾਰਾ ਨਾਵਲ ਜਿਹੜਾ ਘਟਨਾ ਦੇ ਆਧਾਰਿਤ ਹੈ। ਕੋਈ ਘਟਨਾ ਮੰਨ ਲਓ ਜ਼ਿਲ੍ਹਿਆਂ ਵਾਲੇ ਬਾਗ ਦੀ ਇੱਕ ਘਟਨਾ ਹੈ ਜੀ, ਹੈ ਨਾ, ਉਸ ਘਟਨਾ ਦੇ ਨਾਲ ਸੰਬੰਧਿਤ ਕਿਸੇ ਨੇ ਨਾਵਲ ਲਿਖਣਾ, ਉਹ ਸਾਰਾ ਨਾਵਲ ਉਸ ਘਟਨਾ ਦੇ ਉੱਪਰ ਆਧਾਰਿਤ ਹੋਊਗਾ। ਦੂਸਰਾ ਹੈ ਜੀ ਚਰਿੱਤਰ ਪ੍ਰਧਾਨ, ਮਤਲਬ ਕੋਈ ਪਾਤਰ ਹੈ ਨਾਵਲ ਦਾ, ਉਹਨੂੰ ਨਾਇਕ ਲੈ ਕੇ ਉਹ ਸਾਰਾ ਨਾਵਲ ਉਹਦੇ ਦੁਆਲੇ ਘੁੰਮਦਾ, ਉਹਨੂੰ ਆਪਾਂ ਕਹਿੰਦੇ ਹਾਂ ਚਰਿੱਤਰ ਪ੍ਰਧਾਨ ਨਾਵਲ, ਠੀਕ ਹੈ ਜੀ। ਅੱਗੇ ਹੈ ਜੀ ਵਿਸ਼ੇ ਦੇ ਆਧਾਰ ਤੇ। ਵਿਸ਼ੇ ਦੇ ਆਧਾਰ ਤੇ ਨਾਵਲ ਕਿੰਨੀ ਤਰ੍ਹਾਂ ਦੇ ਹੁੰਦੇ ਆ ਜੀ? ਕੁਛ ਸਮਾਜਿਕ ਨਾਵਲ ਹੁੰਦੇ ਆ ਜੀ, ਜਿਹ 'ਚ ਸਮਾਜਿਕ ਬੁਰਾਈਆਂ, ਸੋਸ਼ਲ ਸਿਸਟਮ ਦੇ ਬਾਰੇ 'ਚ ਗੱਲ ਕੀਤੀ ਜਾਂਦੀ ਹੈ। ਕੁਛ ਨਾਵਲ ਹੁੰਦੇ ਆ ਜੀ ਰਾਜਨੀਤਿਕ ਨਾਵਲ, ਜਿਨ੍ਹਾਂ ਦੇ ਵਿੱਚ ਰਾਜਨੀਤਿਕ ਜਿਹੜੇ ਹਾਲਾਤ ਹੈ ਉਹਨਾਂ ਦੀ ਗੱਲ ਹੁੰਦੀ ਹੈ ਜੀ। ਧਾਰਮਿਕ ਨਾਵਲ ਧਰਮ ਨਾਲ ਸੰਬੰਧਿਤ ਹੁੰਦੇ ਆ ਜੀ। ਪੁਰਾਣਿਕ ਨਾਵਲ, ਜਿਹੜੀਆਂ ਪੁਰਾਣੀਆਂ ਸਾਡੀਆਂ ਪੁਰਾਤਨ ਪੁਰਾਣਿਕ ਕਥਾਵਾਂ ਹੈਗੀਆਂ, ਕਿਸੇ ਰਾਜੇ ਦੀ ਕਥਾ ਜਾਂ ਕਿਸੇ ਜਿਹੜੇ ਇਤਿਹਾਸਕ ਪਾਤਰ ਹੈ ਉਹਨਾਂ ਦੇ ਦੁਆਲੇ ਜਿਹੜੇ ਨਾਵਲ ਲਿਖੇ ਜਾਂਦੇ ਆ ਜੀ, ਉਹਨਾਂ ਨੂੰ ਪੁਰਾਣਿਕ ਨਾਵਲ ਕਿਹਾ ਜਾਂਦਾ। ਉਹ ਤੋਂ ਬਾਅਦ ਹੈ ਜੀ ਇਤਿਹਾਸਕ ਨਾਵਲ, ਮਤਲਬ ਇਤਿਹਾਸ 'ਚ ਕੋਈ ਘਟਨਾ ਘਟੀ ਹੈ ਉਹਦੇ ਨਾਲ ਸੰਬੰਧਿਤ ਕਿਸੇ ਨੇ ਨਾਵਲ ਲਿਖਿਆ ਜੀ, ਉਹਨੂੰ ਅਸੀਂ ਕਹਿੰਦੇ ਹਾਂ ਇਤਿਹਾਸਕ ਨਾਵਲ। ਅੱਗੇ ਹੈ ਜੀ ਵਿਗਿਆਨਕ ਨਾਵਲ। ਵਿਗਿਆਨਕ ਨਾਵਲ ਉਹ ਹੈ ਜੀ ਜਿਨ੍ਹਾਂ ਦੇ ਵਿੱਚ ਸਾਇੰਟਿਫਿਕ ਜਿਹੜੀਆਂ ਚੀਜ਼ਾਂ ਹੈਗੀਆਂ ਉਹਨਾਂ ਨੂੰ ਆਧਾਰ ਬਣਾ ਕੇ ਨਾਵਲ ਜਿਹੜੇ ਲਿਖੇ ਜਾਂਦੇ ਆ ਜੀ, ਉਹਨਾਂ ਨੂੰ ਆਪਾਂ ਕਹਿੰਦੇ ਹਾਂ ਜੀ ਵਿਗਿਆਨਕ ਨਾਵਲ, ਠੀਕ ਹੈ ਜੀ। ਇਹ ਮਤਲਬ ਵਿਗਿਆਨ ਨਾਲ ਸੰਬੰਧਿਤ ਉਹਦੇ ਵਿੱਚ ਵਿਸ਼ੇ ਹੁੰਦੇ ਆ। ਅੱਗੇ ਹੈ ਜੀ ਸ਼ੈਲੀ ਦੇ ਆਧਾਰ ਤੇ ਨਾਵਲ ਦੀ ਵੰਡ ਹੈ। ਪਹਿਲਾ ਜੀ ਇਤਿਹਾਸਕ ਜਾਂ ਕਥਾਤਮਕ ਸ਼ੈਲੀ, ਕਥਾਤਮਕ ਸ਼ੈਲੀ ਮਤਲਬ ਜਿਹਦੇ ਸਟੋਰੀ ਇਤਿਹਾਸਕ ਔਰ ਕਥਾਤਮਕ ਹੁੰਦੀ ਹੈ। ਦੂਜੀ ਹੈ ਜੀ ਆਤਮ ਕਥਾ, ਮਤਲਬ ਲੇਖਕ ਆਪਣੇ ਵੱਲੋਂ ਗੱਲ ਦੱਸ ਰਿਹਾ ਹੁੰਦਾ, ਉਹ ਹੈ ਆਤਮ ਕਥਾ ਸ਼ੈਲੀ। ਤੀਸਰੀ ਹੈ ਜੀ ਡਾਇਰੀ ਜਾਂ ਪੱਤਰ ਸ਼ੈਲੀ, ਮਤਲਬ ਜਿਸ ਤਰ੍ਹਾਂ ਨਾਲ ਅਸੀਂ ਡਾਇਰੀ ਲਿਖਦੇ ਹਾਂ ਜਾਂ ਕਿਸੇ ਨੂੰ ਲੈਟਰ ਲਿਖਦੇ ਹਾਂ, ਉਸ ਸ਼ੈਲੀ ਦੇ ਵਿੱਚ ਜਿਹੜੀ ਗੱਲ ਦੱਸੀ ਹੁੰਦੀ ਹੈ ਉਹਨੂੰ ਡਾਇਰੀ ਜਾਂ ਪੱਤਰ ਸ਼ੈਲੀ ਆਪਾਂ ਕਹਿੰਦੇ ਹਾਂ ਜੀ। ਕਮੈਂਟ ਦੇ ਵਿੱਚ ਦੱਸੋ ਜੀ, ਸਪੀਡ ਥੋੜ੍ਹੀ ਜ਼ਿਆਦਾ ਤਾਂ ਨਹੀਂ ਲੱਗ ਰਹੀ ਤੁਹਾਨੂੰ? ਠੀਕ ਹੈ, ਅਸਲ ਦੇ ਵਿੱਚ ਜਿਹੜਾ ਸਾਡਾ ਅੱਜ ਟੌਪਿਕ ਹੈ ਥੋੜ੍ਹਾ ਜ਼ਿਆਦਾ ਲੰਬਾ ਹੈ, ਅਤੇ ਹਮੇਸ਼ਾ ਸਾਡੀ ਕੋਸ਼ਿਸ਼ ਹੁੰਦੀ ਹੈ ਜੀ ਕਿ ਵੀਡੀਓ ਜਿਹੜੀ ਉਹ
छोटी तो छोटी होवे, ज़्यादा लंबी वीडियो ना होवे, इसलिए कई बार लगता भी स्पीड जी है वह नॉर्मल दे नालों ज़्यादा है। ठीक है जी, चैनल नू सबसक्राइब जरूर करो जी, लाइक करो, लाइक करन दे विच कंजूसी ना करया करो, तुहानू पेटीएम करन नू नहीं कह रहे, ओनली लाइक करन नू कह रहे हैं। ठीक है जी, लाइक का कोई पैसा नहीं लगता, तो काफ़ी मेहनत होंगी है वीडियो बनाने दे विच, ते एटलीस्ट एक लाइक तो कर देना चाहिए किसी की मेहनत को। ठीक है जी, अगे चलते हैं। अगे है जी साडा अगला जिहड़ा साहित दा रूप है वह है एकांगी। एकांगी नू इंग्लिश दे विच बेटा कहिंदे आ जी वन एक्ट प्ले, एक एक्ट दे विच जिहड़ा प्ले हुंदा जी उहनू आपां एकांगी कहिंदे आ, वन एक्ट प्ले कहा गया जी। एकांगी दे अगे तत्तां दी गल करिए जी, एकांगी दे तत्त सब तो पहला हुंदा जी कथानक, कथानक दा अर्थ उही है जी जिहड़ा असीं कहा सीगा पहला, कहानी, कोई ना कोई कहानी हुंदी है जिहदे उपर एकांगी की रचना हुई है ना। हुण लगभग मिलते जुलते ही होणगे। अगे है जी चित्र चित्रण, चरित्र चित्रण मतलब जेडे पात्र है उन्हां दी उसारी की जाती है जिन्होंने एकांगी दे विच पात्र होंगे है। अगे है जी उन्हां पात्रां की जी आपस दे विच वार्तालाप है, डायलॉग इंग्लिश दे विच असीं कहिंदे आ, संवाद पंजाबी च। अगे है जी वातावरण मतलब किस जगह के उपर है, जे कोई इतिहासक नाटक है सॉरी एकांगी है जी तो वह फिर जंग का मैदान होगा, जो युद्ध के उपर डिपेंड है ना, जे किसी स्कूल नाल संबंधित है, किसी कॉलेज नाल संबंधित है, उस तरह का वातावरण होगा। अगे है जी शैली, शैली हुंदा जी वर्णन करन दा ढंग, किस ढंग दे नाल उहनू वर्णन किया गया। अगे है जी उद्देश, एकांगीकार जिहड़ा एकांगी लिख रहा उहदा की उद्देश है, किस उद्देश नू लैके लिख रहा। असल दे विच तुसीं सुणिया होणा जी यथार्थवाद, मार्क्सवाद, आदर्शवाद इस तरह दे नाल हुंदे आ जी, जिस जिस विचारधारा का लेखक हुंदा है अक्सर उहदी कोशिश हुंदी है जी कि उस ही उद्देश दे उपर उहदी एकांगी जिहड़ी है उह हुंदी है। ठीक है जी, अगे असीं गल करिए जी वर्गीकरण की, किस ढंग दे नाल वर्गीकरण किया गया एकांगियां का। सब तो पहला है जी विषय के आधार पर, देखिए विषय के आधार पर कि एकांगियां हुंदियां जी। विषय के आधार पर सब तो पहला है जी धार्मिक एकांगियां, जिन्हां दे विषय धार्मिक हुंदे आ। इतिहासक एकांगियां जिदा असी पहला गल की सी तो नावल दे विच भी कि जिहड़ी इतिहास की किसी घटना नूं दिखाउण वाली है उहनूं असीं इतिहासक कहांगे। समाजिक जिहड़ियां सोशल बुराइयां हैगियां समाज दे विच होण वालियां चीज़ां दे उपर हुंदियां। अगे है जी प्रचारात्मक, जदों असीं किसी चीज़ का एडवरटाइज करना चाहते उहदा प्रचार करना चाहते हैं उस विषय के उपर हुंदी है। अगे है जी राजनीतिक, राजनीति के हालातों नाल संबंधित एकांगी नूं राजनीतिक एकांगी कहिंदे आ। अगे है जी प्रभाव के आधार पर यह वर्गीकरण किया कि एकांगी देखने तो बाद की प्रभाव आता उस आधार पर है जी, तो एकांगी का जिहड़ा वर्गीकरण किया गया ये हैगा जी। सब तो पहला है जी दुखांत, मतलब एकांगी के एंड इस तरह का हुंदा जी वी दुख वाला हुंदा, जिदा हुंदा क्या किसी की मौत हो जाती है जी एंड दे विच, नायक मर जाता है ना, जां कोई इस ढंग दे नाल जिहड़ियां हुण साडियां 1947 की वंड नाल संबंधित एकांगियां बहुत सारिया लिखिया गई वह इस ही ढंग दियां हन। अगे है जी हल्का दुखांत, कई बार ज़्यादा दुखांतक नहीं होंगी पर थोड़ा जहा हल्का जहा दुखांत वो जरूर होंगे, मतलब सब कुछ जिदा है ना कहते सब चंगा सी वो सब चंगा सी नहीं होंगे, कितने ना कोई कमी जरूर रह जाती है। कई बार होंगे दो पात्र है जी एक चीज़ में लैके संघर्ष हो रहा उन्होंने हूँ एक ही पात्र वो चीज़ मिलनी है, दूजे की मौत हो जाती है जो छड़ के चला जाता, इस तरह का हल्का दुखांत है, मतलब एक तो सुख मिल गया दूजा फिर भी दुखी कितने ना कि रह गया। अगे जी सुखांतक, ये तो टोटल जिन्हों कहते हैं नहीं सब चंगा सी है ना, टोटल सब कुछ चंगा हो जाता उन्होंने असं कहने सुखांत, सुख के अंत होना। अगे जी हल्का सुखांत प्रहासन भी इनू कहा जाता, प्रहासन तुसी जरूर याद रखियो एग्जाम के पॉइंट ऑफ व्यू के नाल, ये प्रहासन जरूर जिहड़ा हैगा इहदा मतलब हुंदा हल्का सुखांत, मतलब पूरी तरह सुखांत वाली गल नहीं हैगी हल्का सुखांत है। अगे जी सुखांत और दुखांत ते सुखांत जिहदे विच दोवें तरह दी चीज़ां हुंदियां, दुखांत भी है और सुखांत भी है। लास्ट है जी ऊल जलूल एकांगी, एबसर्ड वर्ड हैगा जी इहदे लई अंग्रेजी का जिहड़ा हैगा, इहदे विच क्या हुंदा कोई ऊल जलूल जी घटना लै ली जाती है, अजीब जिहा काविक बिंब हुंदा उहदे विच एकांगी विच उहो ही बिंब जिहड़ा छाया रहिंदा, कोई उहदा कहानी नहीं हुंदी, कोई कथानक नहीं हुंदा, जिथों मर्जी शुरू हो जाए और पात्र भी शख्सियत रहत हुंदे, कोई उहनां दी शख्सियत इन्नी उभर के सामने नहीं आउंदी हैगी। ते आत्मजीत सिंह उहनां दी इक है जी एकांगी रेलगड्डी,
ਉਹ ਇਸੇ ਤਰ੍ਹਾਂ ਦੀ ਇਕਾਂਗੀ ਹੈ ਜੀ। ਅੱਗੇ ਚੱਲਦੇ ਹਾਂ ਜੀ। ਅਗਲਾ ਜਿਹੜਾ ਸਾਡਾ ਤੱਤ ਹੈ ਸਾਹਿਤ ਦਾ, ਸੋਰੀ ਰੂਪ ਹੈ, ਉਹ ਹੈ ਜੀ ਕਿੱਸਾ। ਕਿੱਸਾ ਜਿਹੜਾ ਬੜਾ ਲੋਕਪ੍ਰਿਯ ਰੂਪ ਰਿਹਾ ਜੀ ਪੰਜਾਬੀ ਸਾਹਿਤ ਦੇ ਵਿੱਚ। ਅੱਜ ਵੀ ਜਦੋਂ ਤੁਸੀਂ ਕਿੱਸੇ ਪੜ੍ਹਦੇ ਹੋ ਤਾਂ ਬੜਾ ਆਨੰਦ ਵਾਲੀ ਚੀਜ਼ ਹੈ ਜੀ, ਜੇ ਉਹਨਾਂ ਨੂੰ ਸੁਣਿਆ ਵੀ ਕਿਤੇ ਗਾਇਕ ਨੇ ਗਾਇਆ ਹੋਵੇ। ਕਿੱਸੇ ਦੇ ਤੱਤਾਂ ਦੀ ਗੱਲ ਕਰੀਏ ਜੀ, ਸਭ ਤੋਂ ਪਹਿਲਾਂ ਹੈ ਜੀ ਕਥਾਨਕ, ਉਹ ਤੋਂ ਬਾਅਦ ਹੈ ਚਰਿੱਤਰ ਚਿਤਰਨ। ਹੁਣ ਲਗਭਗ ਸੇਮ ਹੀ ਹੈ ਜੀ, ਹੈ ਨਾ, ਇਕਾਂਗੀ ਔਰ ਨਾਵਲ ਦੇ ਵਿੱਚ ਸੀ ਜਿਸ ਤਰ੍ਹਾਂ, ਉਹਦੇ ਨਾਲ ਮਿਲਦੀਆਂ ਜੁਲਦੀਆਂ ਚੀਜ਼ਾਂ। ਅੱਗੇ ਹੈ ਜੀ ਵਸਤੂ ਵਰਣਨ। ਵਸਤੂ ਵਰਣਨ ਕੀ ਚੀਜ਼ ਹੁੰਦੀ ਹੈ ਕਿ ਜਿਹੜੀਆਂ ਜਿਸ ਜਗ੍ਹਾ ਦਾ ਵਰਣਨ ਹੋ ਰਿਹਾ ਉੱਥੇ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਸ ਤਰ੍ਹਾਂ ਦੀਆਂ ਚੀਜ਼ਾਂ, ਉਹਨਾਂ ਦਾ ਵਰਣਨ ਹੈ। ਜਿੱਦਾਂ ਤੁਸੀਂ ਹੀਰ ਦੇ ਕਿੱਸੇ ਦੇ ਵਿੱਚ ਦੇਖਿਆ ਹੋਣਾ ਕਿ ਉਹ ਜਦੋਂ ਕਿਤੇ ਵਰਣਨ ਕਰਦਾ ਹੈਗਾ ਵਾਰਿਸ ਸ਼ਾਹ, ਤਾਂ ਉਹ ਕੀ ਹੈ ਵੀ ਉਹਨਾਂ ਦੇ ਕੱਪੜੇ ਕਿਸ ਤਰ੍ਹਾਂ ਦੇ, ਹੈ ਨਾ, ਉਹਨਾਂ ਦੇ ਵਾਲ ਕਿਸ ਤਰ੍ਹਾਂ ਦੇ ਹੈਗੇ, ਕਿਸ਼ਤੀ ਕਿਸ ਤਰ੍ਹਾਂ ਦੀ ਹੈ, ਪਾਣੀ ਕਿਸ ਤਰ੍ਹਾਂ ਦਾ, ਉੱਥੇ ਦਰਖਤ ਕਿਸ ਤਰ੍ਹਾਂ ਦੇ, ਉਹ ਚੀਜ਼ਾਂ ਦੇ ਬਾਰੇ 'ਚ ਗੱਲ ਹੁੰਦੀ ਹੈ ਕਿੱਸਿਆਂ ਦੇ ਅੰਦਰ, ਉਹਨੂੰ ਅਸੀਂ ਵਸਤੂ ਵਰਣਨ ਕਹਿੰਦੇ ਹਾਂ। ਅੱਗੇ ਹੈ ਜੀ ਸੰਵਾਦ। ਦੋ ਜਿਹੜੇ ਪਾਤਰ ਹੈ ਆਪਸ ਦੇ ਵਿੱਚ ਜਦੋਂ ਗੱਲਬਾਤ ਕਰਦੇ ਆ ਜੀ, ਉਹਨਾਂ ਨੂੰ ਆਪਾਂ ਸੰਵਾਦ ਕਹਿੰਦੇ ਹਾਂ। ਜਿੱਦਾਂ ਤੁਸੀਂ ਸੁਣਿਆ ਹੋਣਾ, ਹੀਰ ਆਖਦੀ ਜੋਗੀ ਆ ਝੂਠ ਬੋਲੇ, ਹੈ ਨਾ। ਹੁਣ ਹੀਰ ਔਰ ਜਿਹੜਾ ਜੋਗੀ ਹੈ, ਉਹਨਾਂ ਦੋਨਾਂ ਦੇ ਵਿੱਚ ਆਪਸ ਦੇ ਵਿੱਚ ਵਾਰਤਾਲਾਪ ਹੋ ਰਹੀ ਹੈ। ਜਦੋਂ ਰਾਂਝਾ ਜੋਗੀ ਬਣਿਆ ਹੋਇਆ ਉਸ ਰੂਪ ਦੇ ਵਿੱਚ ਦੋਨਾਂ ਦੀ ਗੱਲਬਾਤ ਹੋ ਰਹੀ, ਉਹਨੂੰ ਕਿਆ ਕਿਹਾ ਜਾਂਦਾ ਜੀ, ਸੰਵਾਦ, ਵਾਰਤਾਲਾਪ, ਡਾਇਲੋਗ। ਅੱਗੇ ਹੈ ਜੀ ਰਸ, ਕਿਉਂਕਿ ਕਿੱਸਾ ਉਹ ਕਾਵਿ ਦੇ ਰੂਪ ਵਿੱਚ ਹੁੰਦਾ, ਫਿਰ ਇਹਦਾ ਰਸ ਜਿਹੜਾ ਬੜਾ ਇੰਪੋਰਟੈਂਟ ਹੈ ਜੀ। ਜਦੋਂ ਕਿਸੇ ਦੀ ਸੁੰਦਰਤਾ ਦੀ ਪ੍ਰਸ਼ੰਸਾ ਕਰਨੀ ਹੁੰਦੀ, ਸ਼ਿੰਗਾਰ ਰਸ ਹੁੰਦਾ, ਕਿਤੇ ਡਰ ਵਾਲਾ ਹੁੰਦਾ ਜੀ, ਹੈ ਨਾ, ਕਿਤੇ ਜਿਹੜਾ ਉਹ ਵਿਯੋਗ ਵਾਲਾ ਹੁੰਦਾ, ਇਸ ਤਰ੍ਹਾਂ ਰਸਾਂ ਦੇ ਨਾਲ ਇਹਦਾ ਹੁੰਦਾ। ਅੱਗੇ ਹੈ ਜੀ ਛੰਦ। ਹੁਣ ਕਿੱਸਿਆਂ ਦੀ ਰਚਨਾ ਜਿਹੜੀ ਛੰਦਾਂ ਦੇ ਵਿੱਚ ਕੀਤੀ ਜਾਂਦੀ ਹੈ ਜੀ, ਜਿੱਦਾਂ ਬੈਂਤ ਜਿਹੜਾ ਹਰਮਨ ਪਿਆਰਾ ਰਿਹਾ, ਦਵਈਆ ਸਵਈਆ, ਇਸ ਤਰ੍ਹਾਂ ਦੇ ਜਿਹੜੇ ਛੰਦ ਹੁੰਦੇ ਆ ਜੀ, ਜਿਨ੍ਹਾਂ ਦੇ ਨਾਲ ਕਿੱਸਿਆਂ ਦੀ ਰਚਨਾ ਹੁੰਦੀ ਹੈ। ਛੰਦ ਜਿਹੜਾ ਉਹਦਾ ਅਗਲਾ ਜਿਹੜਾ ਹੈ ਮਹੱਤਵਪੂਰਨ ਤੱਤ। ਛੰਦ ਤੋਂ ਬਾਅਦ ਹੈ ਜੀ ਭਾਸ਼ਾ ਜਾਂ ਸ਼ੈਲੀ। ਹੁਣ ਕਿਉਂਕਿ ਜਿਹੜੇ ਕਿੱਸਾਕਾਰ ਹੈਗੇ ਜੀ ਉਹ ਲੋਕ ਕਵੀ ਹੁੰਦੇ ਆ, ਫਿਰ ਉਹਨਾਂ ਦੀ ਜਿਹੜੀ ਭਾਸ਼ਾ ਉਹ ਲੋਕਾਂ ਦੇ ਪੱਧਰ ਦੀ ਹੁੰਦੀ ਹੈ। ਸਧਾਰਨ ਲੋਕਾਂ ਦੇ ਲਈ ਕਿੱਸਾਕਾਰਾਂ ਨੇ ਕਿੱਸੇ ਲਿਖੇ ਸੀ ਆਮ ਲੋਕਾਂ ਨੂੰ ਸੁਣਾਉਣ ਦੇ ਲਈ, ਉਦੋਂ ਜਿਹੜੀਆਂ ਕਵਿਤਾਵਾਂ ਜਿੱਦਾਂ ਅੱਜ ਪੁਸਤਕਾਂ ਵਗੈਰਾ ਛਪਦੀਆਂ, ਇੱਦਾਂ ਦੀ ਚੀਜ਼ ਨਹੀਂ ਸੀਗੀ। ਆਮ ਲੋਕਾਂ ਦੇ ਜ਼ੁਬਾਨੀ ਹੀ ਕਿੱਸੇ ਇੱਕ ਦੂਜੇ ਤੋਂ ਸੁਣਦੇ ਹੁੰਦੇ ਸੀਗੇ। ਫਿਰ ਆਮ ਲੋਕਾਂ ਦੀ ਜਿਹੜੀ ਭਾਸ਼ਾ ਹੈ ਜੀ ਉਹੀ ਇਹਦੇ ਵਿੱਚ ਜ਼ਿਆਦਾਤਰ ਤੁਸੀਂ ਦੇਖੋਗੇ, ਪੰਜਾਬੀ ਦੇ ਕਿੱਸਿਆਂ ਦੇ ਉੱਪਰ ਲਹਿੰਦੀ ਜਿਹੜੀ ਉਪਭਾਸ਼ਾ ਹੈਗੀ ਪਾਕਿਸਤਾਨ ਵਾਲੀ, ਉਹਦਾ ਜ਼ਰੂਰ ਪ੍ਰਭਾਵ ਨਜ਼ਰ ਆਉਂਦਾ, ਠੀਕ ਹੈ ਜੀ। ਉਹ ਤੋਂ ਅੱਗੇ ਹੈ ਜੀ ਸ਼ੈਲੀ, ਕਿ ਵਰਣਨ ਕਿਸ ਢੰਗ ਨਾਲ ਕੀਤਾ ਗਿਆ, ਠੀਕ ਹੈ ਜੀ। ਅੱਗੇ ਹੈ ਜੀ ਇਹਦਾ ਵਰਗੀਕਰਨ, ਕਿੱਸਿਆਂ ਨੂੰ ਆਪਾਂ ਕਿੰਨੇ ਹਿੱਸਿਆਂ ਦੇ ਵਿੱਚ ਵੰਡਦੇ ਹਾਂ। ਪਹਿਲਾ ਹੈ ਜੀ ਪ੍ਰੇਮ ਪ੍ਰਧਾਨ ਕਿੱਸੇ। ਪ੍ਰੇਮ ਪ੍ਰਧਾਨ ਕਿੱਸੇ ਅਸੀਂ ਉਹਨਾਂ ਕਿੱਸਿਆਂ ਨੂੰ ਕਹਿੰਦੇ ਹਾਂ ਜੀ ਜਿਨ੍ਹਾਂ ਦੇ ਵਿੱਚ ਕਿਸੇ ਪ੍ਰੀਤ ਕਥਾ ਨੂੰ ਚਿਤਰਿਆ ਜਾਂਦਾ, ਜਿੱਦਾਂ ਹੀਰ ਰਾਂਝਾ ਹੈ, ਸੱਸੀ ਪੁੰਨੂ, ਇਸ ਤਰ੍ਹਾਂ ਦੇ ਨਾਲ, ਠੀਕ ਹੈ ਜੀ। ਅਗਲੇ ਹੈ ਜੀ ਰੋਮਾਂਸ ਪ੍ਰਧਾਨ ਕਿੱਤੇ, ਜਿਨ੍ਹਾਂ ਦੇ ਵਿੱਚ ਅਲੌਕਿਕ ਅਨੋਖੀਆਂ ਕਰਾਮਾਤਾਂ ਸ਼ਾਮਿਲ ਕੀਤੀਆਂ ਜਾਂਦੀਆਂ। ਇੱਦਾਂ ਦੇ ਕਿੱਤੇ ਗੈਰ ਮਨੁੱਖੀ ਪਾਤਰ ਲੱਗਦੇ ਆ ਜੀ, ਵੀ ਕੋਈ ਜਿੰਨ ਆ ਗਿਆ, ਕੋਈ ਭੂਤ ਹੈ, ਕੋਈ ਪਰੀ ਹੈ, ਇਸ ਤਰ੍ਹਾਂ ਦੀਆਂ ਚੀਜ਼ਾਂ। ਲੱਗਦਾ ਵੀ ਜੀਵਨ ਦੇ ਵਿੱਚ ਨਹੀਂ ਹੋ ਸਕਦੇ, ਪਰ ਗੈਰ ਮਨੁੱਖੀ ਆ ਉਹ। ਸੈਫਲ ਮਲੂਕ ਦਾ ਜਿਹੜਾ ਕਿੱਸਾ ਉਹ ਇਸ ਤਰ੍ਹਾਂ ਦਾ ਹੈਗਾ ਜੀ, ਠੀਕ ਹੈ ਜੀ। ਉਹ ਤੋਂ ਬਾਅਦ ਹੈ ਜੀ ਫੁਟਕਲ ਕਿੱਸੇ। ਫੁਟਕਲ ਕਿੱਸੇ ਜਿਹੜੇ ਬਾਕੀ ਬਚ ਗਏ ਰੋਮਾਂਸ ਔਰ ਪ੍ਰੇਮ ਤੋਂ ਇਲਾਵਾ, ਉਹਨਾਂ ਨੂੰ ਅਸੀਂ ਫੁਟਕਲ ਕਿੱਸਿਆਂ ਦੇ ਵਿੱਚ ਰੱਖ ਲੈਂਦੇ ਹਾਂ। ਇਹ ਕਿਸੇ ਦੀ ਸੂਰਮਿਆਂ ਦੀ ਬਹਾਦਰੀ ਦੇ ਉੱਪਰ ਹੁੰਦੇ ਆ, ਦੇਸ਼ ਪਿਆਰ ਦੇ ਉੱਪਰ, ਸਮਾਜ ਸੁਧਾਰ ਦੇ ਉੱਪਰ, ਇਸ ਤਰ੍ਹਾਂ ਦੇ ਹੁੰਦੇ ਆ। ਉਹ ਤੋਂ ਅੱਗੇ ਇਹਨਾਂ ਦਾ ਵਰਗੀਕਰਨ ਇੱਕ ਕੀਤਾ ਗਿਆ ਜੀ, ਉਹ ਹੈ ਕਥਾਨਕ ਪਿਛੋਕੜ ਦੇ ਆਧਾਰ ਤੇ, ਮਤਲਬ ਉਹਦਾ ਕਥਾਨਕ ਜਿਹੜੀ ਕਥਾ ਉਹ ਕਿੱਥੋਂ ਦੀ ਹੈ, ਹੈ ਨਾ। ਇਹਦੇ ਵਿੱਚ ਸਭ ਤੋਂ ਪਹਿਲਾਂ ਹੈ ਜੀ ਵਿਦੇਸ਼ੀ ਕਿੱਸੇ, ਜਿੱਦਾਂ ਲੈਲਾ ਮਜਨੂੰ ਹੈ ਜਾਂ ਸ਼ੀਰੀ ਫਰਹਾਦ ਹੈ, ਯੂਸਫ ਜੁਲੈਖਾ, ਇਹ ਅਰਬ ਦੇਸ਼ਾਂ ਦੀ ਗੱਲ ਕਰਦੇ ਆ, ਇਹ ਸਾਡੇ ਪੰਜਾਬ ਦੇ ਕਿੱਸੇ ਨਹੀਂ ਹੈਗੇ, ਇਹਨਾਂ ਨੂੰ ਵਿਦੇਸ਼ੀ ਕਿੱਸੇ ਕਿਹਾ। ਦੂਜਾ ਹੈ ਜੀ ਪੰਜਾਬੀ ਕਿੱਸੇ, ਉਹ ਕਿੱਸੇ ਜਿਹੜੇ ਪੰਜਾਬ ਦੇ ਵਿੱਚ ਘਟਨਾਵਾਂ ਘਟਦੀਆਂ, ਜਿੱਦਾਂ ਝੰਗ ਦੇ ਵਿੱਚ, ਹੈ ਨਾ, ਹੀਰ ਰਾਂਝਾ, ਮਿਰਜ਼ਾ ਸਾਹਿਬਾ, ਪੂਰਨ ਭਗਤ, ਇੱਥੋਂ ਦੀ ਗੱਲ ਹੁੰਦੀ ਪੰਜਾਬ ਦੀ, ਉਹ ਪੰਜਾਬੀ ਕਿੱਸੇ ਆ। ਉਹ ਤੋਂ ਬਾਅਦ ਹੈ ਜੀ ਭਾਰਤੀ ਕਿੱਸੇ, ਮਤਲਬ ਭਾਰਤ ਦੀ ਗੱਲ ਹੋ ਰਹੀ ਹੈ, ਦੇਸ਼ ਦੀ, ਪੰਜਾਬ ਤੋਂ ਬਾਹਰ ਦੀ ਗੱਲ ਹੈ। ਰੂਪ ਬਸੰਤ ਇੱਦਾਂ ਦਾ ਕਿੱਸਾ ਹੈਗਾ, ਨਲ ਦਮਿਅੰਤੀ ਦਾ ਹੈਗਾ ਜੀ। ਅੱਗੇ ਹੈ ਜੀ ਅੰਤਰਰਾਸ਼ਟਰੀ ਕਿੱਸੇ। ਅੰਤਰਰਾਸ਼ਟਰੀ ਕਿੱਸੇ ਉਹ ਹੈ ਜਿੱਥੇ ਜਿਹੜੇ ਪਾਤਰ ਹੈ ਉਹ ਅਲੱਗ ਅਲੱਗ ਦੇਸ਼ਾਂ ਤੋਂ ਹੈ, ਹੈ ਨਾ, ਇੱਕ ਕਿਸੇ ਦੇਸ਼ ਦਾ, ਦੂਜਾ ਕਿਸੇ ਦੇਸ਼ ਦਾ, ਉਹਨੂੰ ਆਪਾਂ ਕਹਿੰਦੇ ਹਾਂ ਅੰਤਰਰਾਸ਼ਟਰੀ ਕਿੱਸੇ। ਅੱਗੇ ਹੈ ਜੀ ਅਗਲਾ ਜਿਹੜਾ ਸਾਹਿਤ ਦਾ ਰੂਪ ਹੈ ਉਹ ਹੈ ਕਾਫੀ। ਕਾਫੀ ਵੀ ਬੜਾ ਹਰਮਨ ਪਿਆਰਾ ਜਿਹੜਾ ਸਾਹਿਤ ਦਾ ਰੂਪ ਰਿਹਾ ਜੀ। ਬਾਬਾ ਬੁੱਲੇ ਸ਼ਾਹ, ਸ਼ਾਹ ਹੁਸੈਨ ਜਿਹੜੇ ਇੱਦਾਂ ਦੇ ਕਵੀ ਹੋਏ ਆ ਜੀ ਜਿਹੜੇ ਪੰਜਾਬੀ ਦੇ, ਉਹਨਾਂ ਨੇ ਇਸ ਵਿਧਾ ਦੇ ਵਿੱਚ ਰਚਨਾ ਕੀਤੀ ਹੈ ਜੀ ਕਾਫੀ ਦੇ ਵਿੱਚ, ਬਹੁਤ ਹਰਮਨ ਪਿਆਰਾ ਹੈ ਜੀ। ਇਹਦੇ ਤੱਤਾਂ ਦੀ ਗੱਲ ਕਰੀਏ ਜੀ ਕਾਫੀ ਦੇ, ਸਭ ਤੋਂ ਪਹਿਲਾਂ ਅਸੀਂ ਕਾਫੀ ਹੁੰਦੀ ਕੀ ਹੈ ਜੀ ਇਹਦੇ ਬਾਰੇ ਥੋੜ੍ਹੀ ਜਿਹੀ ਗੱਲ ਕਰ ਲੈਂਦੇ ਹਾਂ। ਇਹ
साधना और जज्बे का नवा रूप है जी। सूफी जेडे संत हुए है फकीर उन्होंने यदा ज्यादा किया जी। ठीक है जी, तो ये रागों में होंगी है जी। रागनी भी नू कहा जा सकता पर वो थोड़ा जा रागनी अलग चीज़ हो जाती है और काफ़ी जी है ये अलग चीज़ हो जाती है। काफ़ी के तत्तों की गल कर दें जी। काफ़ी के तत्त है जी जेडे सब तो पहला है जी, रहस्यवादी अनुभव होंगे क्योंकि हुण अध्यात्मक की गल है जी, परमात्मा नू पाण वाली। हुण हर सधारण बंदा उस चीज़ नू नहीं जाण सकता जिहड़ा काफ़ी वाला कह रहा, क्योंकि उन्हां तों मतलब उन्हां दे अनुभव दी ओह गल नहीं हुंदी, इसलिए इहनू क्या कहा जांदा जी, रहस्यवादी। अगे है जी लहिंदी उपभाषी नुहार, क्योंकि हुण लहिंदी भाषा का इहदे पर प्रभाव रहिंदा जी। जिद्दां तुसीं बाबा फरीद जी दे शब्द देखो, लहिंदी भाषा उहदे विच नज़र आउंदी है पाकिस्तान साइड। लहिंदे दा अर्थ है जी पछम। ठीक है जी, चढ़दा पूर्व नूं कहा जाता, लहिंदा जिहड़ा पछम नूं कहा जाता, पछमी जिहड़ा पंजाब है उहनूं लहिंदा आपां कहिंदे आ। अगे जी राग रागात्मकता भाव गाउण वालियां जिहड़ियां रागां दे विच हुंदी आ। अगे समूह लई प्रेरणा, मतलब जिहड़े गा रहे आ जी उस काफी नूं उहनां नूं प्रेरित करदा। ठीक है जी, अगे है वर्गीकरण, किस ढंग नाल इहनां नूं वर्गीकरण किया गया जी। सब तो पहला हैगियां जी रहस्यवादी काफ़ियां, उपदेशात्मक काफ़ियां, प्रेम प्रधान काफ़ियां, समाजिक काफ़ियाँ। ठीक है जी, ये हैगा जी इन्हों का वर्गीकरण। थोड़ा दस दिए रहस्यवाद की गल पहला होगी जी। उपदेशात्मक हैगा जी, जो असं किसी उपदेश दें भी तुम्हें इदा करना चाहिए, इस तरह करना चाहिए, क्योंकि हम सूफी जोड़े फकीर से संत जिन्होंने ये काफ़िया बोलियां फिर उपदेश उन्होंने वालों दिए गए हैं, है ना जी। प्रेम प्रधान है जिथे मुरशद के नाल आपस के प्रेम की गल हों, इस तरह के नाल। अगे समाजिक काफ़िया, ये अजकल यदा नवेक अजोखा रूप कहा जा सकता जी, समाज दिया समस्यावान काफ़ी दे राही चित्रित किया जा रहा, उन्होंने आप कहने समाजिक काफ़िया। ठीक है जी, आवाज़ सही है, स्पीड जी ज़्यादा तो नहीं है, कमेंट के जरूर दसो, तो वीडियो में लाइक जरूर करो जी। जिन्होंने हजे तक सबसक्राइब नहीं किया है प्लीज़ सबसक्राइब जरूर कर लो जी, बैल आइकन दबाओ। वीडियो जीडिया लगातार हम असं अपलोड कर रहे हैं ते तो वीडियो मिलदी रहनगिया। एक असी नवा जो शुरू किया जी, वो पंजाबी साहित्य के बारे लगातार जोड़े पंजाबी कवि है उन्होंने कवितावान असी ये उपर कोशिश करा, कविता तो असी शुरू किया, हौली हौली दूजे साहित्य रूपों के बारे भी देखा, वो असी अपलोड कर रहे हैं। कल आप एक अपलोड की सी भाई वीर सिंह उन्हों की कविता शुरुआत है जी। जे तुसी कोई कविता चाहते हो जी या किसी कवि की कविता तुसी जरूर कमेंट के लिखियो, फिर आप कोशिश करा कि अपलोड कर सकी जी वीडियो बना के। ठीक है जी, अगे चलते हैं जी। अगला है जी जो साहित्य रूप वार, पंजाब दे विच बहुत मकबूल रहा जी वार जिहड़ा हैगा साहित्य रूप, इहदी गल कर लईए। वार जिहड़ा है जी वह वैसे वीर रस नाल संबंधित चीज़ है, समाज दे विच लड़ाई झगड़े संघर्ष चलते रहिंदे आ जी, पर पंजाब जिहड़ा है उत्तर पछम जिहड़ा तुसीं भारत का बॉर्डर रहा जी, ये इत्थे दा अखाड़ा बनिया रहा सदियों तो सदियों, तो जंगा युद्धां दे नाल संबंधित गल्लां जिहड़ियां जोश वालियां हैगियां पंजाबियों नूं ज़्यादा पसंद है। तो जदों गुरमत का समा आया जी, गुरु नानक देव जी का समा शुरू हों जी, उन्होंने वार साहित्य में एक नवा रूप दिता जी, उन्होंने इनू अध्यात्मक बना दिता। उस तो पहला जंगा युद्धा नाल संबंधित सीगा, फिर गुरु नानक देव जी ने आसा की वार जी लिखी है वो नाल फिर इनू नवा रूप दिता वार साहित्य। चलो जी वार के बारे गल कर लें जी। सब तो पहला की चीज़ होंगे जी वार के तत्त कि है जी, वस्तु विधान हों जी। ठीक है जी, मतलब विशा इनू कह सकते हैं जिदे उपर वार लिखी गई है। अगे है जी इतिहासिकता, हुण क्योंकि वार जिहड़ी जंग और युद्ध का वर्णन करती है फिर इतिहास नाल संबंधित हुंदी है जी, कोई ना कोई पात्र होंदे, जिदा नादर शाह की वार है, नादर शाह ने हमला किया सी भारत के उपर। तो अगे है जी नायक, कोई ना कोई जिहड़ा वह नायक हुंदा वार दे विच, हीरो नायक असी कह सकते हैं जी, जिहड़ा लीड कर रहा हुंदा सारी वार नूं। जिदा चंडी की वार है उहदे विच दुर्गा जिहड़ी उह नायक है, दैंतों के नाल युद्ध करती है जी। अगे है छंद, कविता दे सॉरी वार दे विच जिहड़ी है वह छंद जिहड़ा वह बड़ा इंपोर्टेंट है जी, क्योंकि दो चीज़ों की टक्कर है जी, इसलिए यह अलग अलग छंद लिखे जाते हैं। तो पौड़ी जिहड़ा छंद इहदे विच ज़्यादा वरत्या जाता जी, है ना। जिदा नादर शाह की वार विच पौड़ी दे विच उन्हूं लिखा गया है। ठीक है जी, अगे है रस, रस की बारे पहला गल हुई है जी, क्योंकि हुण इहदे विच रौद्र रस
ਵੀ ਪੀਵ ਰਸ, ਭਿਆਨਕ ਰਸ, ਇੱਦਾਂ ਦੇ ਰਸ ਸ਼ਾਮਿਲ ਹੁੰਦੇ ਆ ਜੀ। ਜੇ ਚੰਡੀ ਦੀ ਵਾਰ ਤੁਸੀਂ ਪੜ੍ਹੀ ਹੋਵੇ ਕਿ ਜਦੋਂ ਸੰਘਰਸ਼ਣ ਦਾ ਤਲਵਾਰ ਵੱਜਦੀ, ਖੂਨ ਨਿਕਲਿਆ, ਫਿਰ ਖੋਪੜੀ ਫਟ ਗਈ, ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹਦੇ ਵਿੱਚ ਨਜ਼ਰ ਆਉਂਦੀਆਂ। ਅੱਗੇ ਆ ਜੀ ਅਲੰਕਾਰ। ਅਲੰਕਾਰਾਂ ਦੀ ਵਰਤੋਂ ਦੀ ਇਹਦੇ ਵਿੱਚ ਬਹੁਤੀ ਗੁੰਜਾਇਸ਼ ਤਾਂ ਨਹੀਂ ਹੁੰਦੀ ਵਾਰ ਦੇ ਵਿੱਚ, ਪਰ ਫਿਰ ਵੀ ਹੁਣ ਜਿਹੜੇ ਯੋਧਿਆਂ ਦੀ ਬਹਾਦਰੀ ਦੇ ਕਾਰਨਾਮੇ ਹੈ ਜਾਂ ਉਹਨਾਂ ਦੀ ਉਪਮਾ ਕੀਤੀ ਜਾਂਦੀ ਹੈ, ਰੂਪਕ ਉਤਪ੍ਰੇ ਦ੍ਰਿਸ਼ਟਾਂਤ ਵਗੈਰਾ, ਜਿਹੜੇ ਇੱਦਾਂ ਦੇ ਅਲੰਕਾਰ ਇਹਦੇ ਵਿੱਚ ਵਰਤੇ ਜਾਂਦੇ ਆ। ਇੱਕ ਹੈ ਜੀ ਉਹਦੇ ਚੰਡੀ ਦੀ ਵਾਰ ਦੇ ਵਿੱਚ, ਮੈਨੂੰ ਯਾਦ ਆ ਗਿਆ, ਉਹਦੇ ਵਿੱਚ ਹੁੰਦਾ ਕਹਿੰਦੇ ਵੀਰ ਪਰੋਤੇ ਵਰਸ਼ੀਆਂ, ਜਨ ਡਾਲ ਚਮੁੱਟੇ ਆਵਲੇ, ਇੱਕ ਵੱਡੇ ਤੇਗ ਤੜਫੀਅਨ, ਮਦ ਪੀਤੇ ਲੋਟਣ ਬਾਵਲੇ, ਹੈ ਨਾ ਇੱਦਾਂ ਦਾ ਹੈਗਾ। ਅੱਗੇ ਹੈ ਜੀ ਭਾਸ਼ਾ। ਭਾਸ਼ਾ ਇਹਦੇ ਵਿੱਚ ਸਰਲ ਹੁੰਦੀ ਹੈ ਜੀ ਕਾਫੀ, ਜਿਹੜੇ ਆਮ ਲੋਕਾਂ ਦੇ ਸਮਝਣ ਦੇ ਲਈ, ਤੇ ਵਾਰਾਂ ਰਾਹੀਂ ਜਿਹੜਾ ਉਹ ਰਾਜਨੀਤਿਕ, ਸਮਾਜਿਕ, ਧਾਰਮਿਕ ਅੰਦੋਲਨਾਂ ਦੇ ਬਾਰੇ ਚ ਸਧਾਰਨ ਜਨਤਾ ਨੂੰ ਤਿਆਰ ਕੀਤਾ ਜਾਂਦਾ ਸੀ। ਜਿੱਦਾਂ ਸਧਾਰਨ ਲੋਕਾਂ ਨੂੰ ਲੜਨ ਦੇ ਲਈ ਤਿਆਰ ਕਰਨਾ ਹੁੰਦਾ ਸੀ, ਸੰਘਰਸ਼ ਕਰਨ ਦੇ ਲਈ, ਫਿਰ ਉਹਨਾਂ ਨੂੰ ਵਾਰਾਂ ਦੇ ਰਾਹੀਂ ਉਹਨਾਂ ਦੇ ਅੰਦਰ ਇਹ ਭਾਵ ਵੀਰਤਾ ਦਾ ਪੈਦਾ ਕੀਤਾ ਜਾਂਦਾ ਸੀ। ਅੱਜ ਵੀ ਤੁਸੀਂ ਜੇ ਕਿਤੇ ਸੁਣਦੇ ਹੋ ਜੀ ਢਾਡੀਆਂ ਨੂੰ ਗਾਉਂਦਿਆਂ ਨੂੰ, ਤਾਂ ਜੋਸ਼ ਜਿਹੜਾ ਆਟੋਮੈਟਿਕ ਆ ਜਾਂਦਾ, ਇਹ ਤਰੀਕਾ ਹੁੰਦਾ ਹੈ ਨਾ ਗਾਉਣ ਦਾ। ਅੱਗੇ ਜੀ ਵਰਗੀਕਰਨ ਹੈ ਜੀ ਵਾਰਾਂ ਨੂੰ। ਪਹਿਲਾਂ ਜੀ ਵੀਰਸੀ ਵਾਰਾਂ, ਲੜਾਈਆਂ, ਯੁੱਧਾਂ ਦਾ ਵਰਣਨ ਹੁੰਦਾ ਜਿਹਨਾਂ ਦੇ ਵਿੱਚ, ਉਹਨਾਂ ਨੂੰ ਵੀਰਸੀ ਵਾਰਾਂ ਕਹਿੰਦੇ ਹਾਂ ਜੀ। ਅੱਗੇ ਹੈ ਅਧਿਆਤਮਿਕ ਵਾਰਾਂ। ਆਪਾਂ ਗੱਲ ਕੀਤੀ ਸੀ ਗੁਰੂ ਨਾਨਕ ਦੇਵ ਜੀ ਦੀ ਔਰ ਭਾਈ ਗੁਰਦਾਸ ਜੀ ਦੀ, ਉਹਨਾਂ ਨੇ ਅਧਿਆਤਮਿਕ ਵਾਰਾਂ ਲਿਖੀਆਂ ਜੀ। ਆਤਮਾ ਔਰ ਮਨ ਦਾ ਜਿਹੜਾ ਯੁੱਧ ਚੱਲਦਾ ਜੀ, ਅਧਿਆਤਮਿਕ ਵਾਰਾਂ ਹੈ ਜੀ। ਅੱਗੇ ਆਧੁਨਿਕ ਵਾਰਾਂ, ਹੈ ਨਾ, ਮੌਜੂਦਾ ਸਮੇਂ ਦੇ ਵਿੱਚ ਕੁਛ ਜਿਹੜੀਆਂ ਵਾਰਾਂ ਹੈਗੀਆਂ ਉਹ ਲਿਖੀਆਂ ਗਈਆਂ ਇਸ ਚੀਜ਼ ਨੂੰ ਬਣਾ ਕੇ। ਇਹਨਾਂ ਤੋਂ ਥੋੜ੍ਹਾ ਹਟਮਾ ਹੁੰਦਾ, ਨਾ ਤਾਂ ਉਹ ਕਿਸੇ ਯੁੱਧ ਦਾ ਵਰਣਨ ਹੈ ਜੀ, ਵੀਰਸ ਹੈ, ਨਾ ਅਧਿਆਤਮਕ ਹੈ ਨਾ। ਇਹਦੇ ਵਿੱਚ ਕਿਆ ਹੈਗਾ, ਮਨੁੱਖ ਦੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ, ਉਹ ਦੇਸ਼ ਦੀ ਉਸਾਰੀ ਲਈ, ਜਨ ਅੰਦੋਲਨ ਲਈ, ਇੱਦਾਂ ਦੀਆਂ ਚੀਜ਼ਾਂ ਨੂੰ ਉਹਦੇ ਵਿੱਚ ਜਿਹੜਾ ਵਿਸ਼ਾ ਬਣਾਇਆ ਜਾਂਦਾ ਜੀ। ਇਹ ਨਵਾਂ ਰੂਪ ਹੈ ਜੀ ਅੱਜ ਕੱਲ੍ਹ ਵਾਰ ਦਾ। ਅੱਗੇ ਚੱਲਦੇ ਹਾਂ ਜੀ। ਅੱਗੇ ਹੈ ਜੀ ਜੰਗਨਾਮਾ। ਜੰਗਨਾਮਾ ਥੋੜ੍ਹਾ ਵਾਰ ਦੇ ਨਾਲ ਮਿਲਦਾ ਜੁਲਦੀ ਚੀਜ਼ ਹੈ, ਪਰ ਇਹ ਦੋ ਚੀਜ਼ਾਂ ਨਾਲ ਬਣਿਆ ਹੋਇਆ ਜੀ। ਫਾਰਸੀ ਦੇ ਸ਼ਬਦ ਹੈਗੇ ਜੀ ਦੋਨੇ, ਜੰਗ, ਜੰਗ ਦਾ ਭਾਵ ਹੈ ਜੀ ਲੜਾਈ, ਉਹ ਤੋਂ ਬਾਅਦ ਹੈ ਨਾਮਾ, ਨਾਮਾ ਦਾ ਅਰਥ ਹੁੰਦਾ ਜੀ ਖੱਤ। ਠੀਕ ਹੈ ਜੀ, ਜਿਹੜਾ ਜੰਗ ਦੇ ਬਾਰੇ 'ਚ ਖੱਤ ਲਿਖਿਆ ਜਾਂਦਾ, ਉਹਦਾ ਵਰਤਾਂਤ ਦੱਸਿਆ ਜਾਂਦਾ, ਉਹਨੂੰ ਜੰਗਨਾਮਾ ਕਿਹਾ ਜਾਂਦਾ। ਜੰਗਨਾਮਾ ਫਾਰਸੀ ਦਾ ਹੈ ਜੀ, ਜਿੱਦਾਂ ਆਪਾਂ ਵਾਰ ਦੀ ਗੱਲ ਕੀਤੀ ਹੈ, ਵਾਰ ਜਿਹੜਾ ਉਹ ਪਿਓਰ ਪੰਜਾਬੀ ਜਿਹੜਾ ਸਾਹਿਤ ਦਾ ਰੂਪ ਹੈ, ਜੰਗਨਾਮਾ ਜਿਹੜਾ ਉਹ ਫਾਰਸੀ ਰਾਹੀਂ ਆਇਆ ਜੀ ਪੰਜਾਬੀ ਦੇ ਅੰਦਰ। ਹੁਣ ਇਹਦੀ ਗੱਲ ਹੋ ਗਈ ਜੀ, ਇਹਦੇ ਵਿੱਚ ਇਤਿਹਾਸਿਕ ਵਰਣਨ ਹੁੰਦਾ ਜੀ, ਬੜੀ ਰੌਚਕ ਸ਼ੈਲੀ ਹੁੰਦੀ ਹੈ। ਹੁਣ ਇਹਨਾਂ ਤੱਤਾਂ ਦੀ ਗੱਲ ਕਰ ਲਈਏ, ਸਭ ਤੋਂ ਪਹਿਲਾਂ ਇਤਿਹਾਸਿਕਤਾ ਹੁੰਦੀ ਹੈ ਜੀ। ਇਤਿਹਾਸਿਕਤਾ ਦਾ ਭਾਵ ਹੈ ਜੀ ਇਤਿਹਾਸ ਦੀ ਕੋਈ ਨਾ ਕੋਈ ਘਟਨਾ ਲਈ ਜਾਂਦੀ ਹੈ। ਪੰਜਾਬੀ ਦੇ ਵਿੱਚ ਜਿਹੜਾ ਬਹੁਤ ਮਸ਼ਹੂਰ ਇੱਕ ਸਫ਼ਰ, ਸੋਰੀ, ਜੰਗਨਾਮਾ ਹੈ, ਉਹ ਹੈ ਸ਼ਾਹ ਮੁਹੰਮਦ ਦਾ ਜੀ। ਸ਼ਾਹ ਮੁਹੰਮਦ ਦਾ ਜਿਹੜਾ ਉਹਨਾਂ ਨੇ ਜੰਗਨਾਮਾ ਲਿਖਿਆ ਸੀ, ਉਹਦੇ ਵਿੱਚ ਹੁਣ ਇਤਿਹਾਸਿਕ ਘਟਨਾਵਾਂ ਹੈਗੀਆਂ, ਅੰਗਰੇਜ਼ਾਂ ਦਾ ਔਰ ਸਿੱਖਾਂ ਦਾ ਜਿਹੜਾ ਯੁੱਧ ਹੋਇਆ ਸੀ ਸਿੱਖ ਫੌਜ ਦਾ, ਉਹਨੂੰ ਇਤਿਹਾਸ ਨੂੰ ਉਹਦਾ ਆਧਾਰ ਬਣਾਇਆ ਜਾਂਦਾ। ਅੱਗੇ ਹੈ ਜੀ ਚਿੱਤਰ ਚਿਤਰਨ ਹੈ ਜੀ, ਚਰਿੱਤਰ ਚਿਤਰਿਆ ਜਾਂਦਾ ਜੀ ਜਦੋਂ ਪਾਤਰ ਹੁੰਦੇ ਜੀ ਉਹਦੇ ਵਿੱਚ, ਜਿੱਦਾਂ ਹੁਣ ਯੋਧੇ ਲੜਨ ਜਾ ਰਹੇ ਆ। ਮੈਨੂੰ ਯਾਦ ਆ ਰਿਹਾ ਜੀ ਇਹਦੇ ਵਿੱਚ ਜਿਹੜਾ ਸ਼ਾਹ ਮੁਹੰਮਦ ਦੀ ਆਪਾਂ ਗੱਲ ਕਰਦੇ ਸੀ, ਉਹਦੇ ਵਿੱਚ ਇੱਕ ਹੈ ਉਹਦਾ, ਕਹਿੰਦਾ ਸ਼ਾਮ ਸਿੰਘ ਸਰਦਾਰ ਅਟਾਲੀ ਵਾਲੇ, ਬੰਨ ਸ਼ਸਤਰੀ ਜੋੜ ਵਿਛੋੜ ਸੁੱਟੇ, ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ। ਇਹ ਚੀਜ਼ ਹੈਗੀ ਹਾਂ ਉਹਦੇ ਵਿੱਚ। ਹੁਣ ਬਹਾਦਰੀ ਦੀ ਗੱਲ ਹੈ, ਚਰਿੱਤਰ ਜਿਹੜਾ ਇੱਦਾਂ ਦਾ ਚਿਤਰਨ ਕੀਤਾ ਜਾ ਰਿਹਾ ਵੀ ਉਹ ਇੰਨੇ ਜਿਹੜੇ ਬਹਾਦਰ ਹੈਗੇ ਵੀ ਗੋਰਿਆਂ ਨੂੰ ਨਿੰਬੂਆਂ ਵਾਂਗ ਨਿਚੋੜ ਦਿੱਤਾ, ਹੈ ਨਾ, ਉਹਨਾਂ ਦਾ ਚਿੱਤਰ ਦਾ ਚਿਤਰਨ ਹੋ ਰਿਹਾ। ਅੱਗੇ ਹੈ ਜੀ ਰਸ। ਰਸ ਹੁੰਦਾ ਜੀ ਜਿਹੜਾ ਜੰਗਨਾਮੇ ਦੇ ਵਿੱਚ, ਕਰੁਣਾਮਈ ਵੀ ਹੁੰਦਾ ਇਹਦੇ ਵਿੱਚ, ਵੀਰ ਰਸ ਦੀ ਵੀ ਕਿਤੇ ਨਾ ਕਿਤੇ ਚੀਜ਼ ਆਉਂਦੀ, ਕਰੁਣਾ ਵਾਲੀ ਵੀ ਆ ਜਾਂਦੀ ਹੈ। ਤੇ ਅੱਗੇ ਹੈ ਜੀ ਜਿਹੜਾ ਸਾਹਿਤਿਕਤਾ। ਸਾਹਿਤਿਕਤਾ ਕੋਈ ਵੀ ਜਿਹੜਾ ਜੰਗਨਾਮਾ ਹੈ ਉਹ ਕਾਵਬੱਧ ਨਿਹਰਾ ਇਤਿਹਾਸ ਨਹੀਂ ਹੈ। ਆਪਾਂ ਗੱਲ ਕੀਤੀ ਸੀ ਕਿ ਇਤਿਹਾਸਿਕਤਾ ਇਹਦੇ ਵਿੱਚ ਹੁੰਦੀ, ਪਰ ਨਿਹਰਾ ਇਤਿਹਾਸ ਨਹੀਂ ਹੈ, ਕਿਤੇ ਨਾ ਕਿਤੇ ਉਹਦੇ ਵਿੱਚ ਜਿਹੜੀਆਂ ਸਾਹਿਤਿਕ ਚੀਜ਼ਾਂ ਵੀ ਜ਼ਰੂਰ ਹੁੰਦੀਆਂ ਹਨ, ਸਾਹਿਤਿਕਤਾ ਨਜ਼ਰ ਆਉਂਦੀ ਹੈ। ਅੱਗੇ ਹੈ ਜੀ ਵਰਗੀਕਰਨ ਜੰਗਨਾਮਿਆਂ ਦਾ। ਸਭ ਤੋਂ ਪਹਿਲਾਂ ਹੈਗੇ ਜੀ ਇਸਲਾਮਿਕ ਜੰਗਨਾਮੇ। ਇਸਲਾਮਿਕ ਜੰਗਨਾਮੇ ਜਿਹੜੇ ਪੰਜਾਬੀ ਦੇ ਵਿੱਚ ਮਿਲਦੇ ਆ ਜੀ, ਇਮਾਮ ਹੁਸੈਨ ਦੀ ਜੰਗ ਔਰ ਸ਼ਹੀਦੀ ਦਾ ਚਿਤਰਨ ਹੋਇਆ ਜੀ। ਅਰਬ ਦੇ ਵਿੱਚ ਜਿਹੜੀਆਂ ਹਜ਼ਰਤ ਮੁਹੰਮਦ ਸਾਹਿਬ ਹੋਏ ਆ ਜੀ, ਉਹਨਾਂ ਤੋਂ ਬਾਅਦ ਜਿਹੜਾ ਸੰਘਰਸ਼ ਚੱਲਿਆ ਜੀ, ਉਹਦੇ ਬਾਰੇ 'ਚ ਜੰਗਨਾਮੇ ਆ। ਉਹ ਤੋਂ ਬਾਅਦ ਹੈਗੇ ਜੀ ਗੁਰੂ ਗੋਬਿੰਦ ਸਿੰਘ ਜੀ ਸੰਬੰਧੀ। ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੀਆਂ ਜੰਗਾਂ ਲੜੀਆਂ ਜੀ, ਉਹਨਾਂ ਦੀਆਂ ਜਿੱਤਾਂ ਜੀ, ਉਹਨਾਂ ਦਾ ਵਰਣਨ ਗੁਰੂ ਗੋਬਿੰਦ ਸਿੰਘ ਜੀ ਬਾਰੇ ਜੰਗਨਾਮੇ ਲਿਖੇ ਗਏ ਹੈ। ਅਤੇ ਆਖਰੀ ਹੈਗਾ ਜੀ ਜਿਹੜਾ ਲਾਹੌਰ ਦਰਬਾਰ ਨਾਲ ਸੰਬੰਧਿਤ ਜੰਗਨਾਮੇ, ਜਿਹੜਾ ਸ਼ਾਹ ਮੁਹੰਮਦ ਦੀ ਅਸੀਂ ਗੱਲ ਕਰ ਰਹੇ ਸੀ ਕਿ ਸ਼ਾਹ ਮੁਹੰਮਦ ਦਾ ਇੱਕ ਸਰਕਾਰ ਵਜੋਂ ਫੌਜਾਂ ਜਿੱਤ ਕੇ ਅੰਤ ਨੂੰ
ਹਾਰੀਆਂ ਨੇ ਕਾਫੀ ਜਿਹੜਾ ਬਹੁਤ ਜ਼ਿਆਦਾ ਮਸ਼ਹੂਰ ਹੈ ਜੀ ਪੰਜਾਬੀ ਦੇ ਵਿੱਚ ਇਹ ਲਾਈਨ ਅਤੇ ਇਹ ਜਿਹੜਾ ਜੰਗਨਾਮੇ ਲਾਹੌਰ ਦਰਬਾਰ ਨਾਲ ਸੰਬੰਧਿਤ ਹੈਗੇ ਆ ਜੀ ਠੀਕ ਹੈ ਜੀ ਅੱਗੇ ਹੈ ਜੀ ਸਾਡਾ ਨਾਟਕ ਨਾਟਕ ਦੀ ਗੱਲ ਕਰਨ ਤੋਂ ਪਹਿਲਾਂ ਫਿਰ ਇੱਕ ਵਾਰੀ ਰਿਕੁਐਸਟ ਹੈ ਜੀ ਤੁਹਾਨੂੰ ਸਬਸਕ੍ਰਾਈਬ ਕਰੋ ਚੈਨਲ ਨੂੰ ਔਰ ਲਾਈਕ ਜ਼ਰੂਰ ਕਰੋ ਵੀਡੀਓ ਨੂੰ ਅਗਰ ਤੁਹਾਨੂੰ ਚੰਗਾ ਲੱਗ ਰਿਹਾ ਜੇਕਰ ਕੋਈ ਕਮੀ ਲੱਗ ਰਹੀ ਹੈ ਤਾਂ ਕਮੈਂਟ ਦੇ ਵਿੱਚ ਦੱਸੋ ਆਪਾਂ ਉਹਨੂੰ ਸੁਧਾਰਾਂਗੇ ਅਗਲੀ ਆਉਣ ਵਾਲੀਆਂ ਜਿੰਨੀਆਂ ਵੀ ਆਪਾਂ ਵੀਡੀਓ ਅਪਲੋਡ ਕਰ ਰਹੇ ਹਾਂ ਨਾਟਕ ਹੈ ਜੀ ਨਾਟਕ ਜਿਹੜਾ ਬਹੁਤ ਜ਼ਿਆਦਾ ਪੁਰਾਤਨ ਸਾਹਿਤ ਰੂਪ ਹੈ ਜੀ ਸ਼ਕੁੰਤਲਾ ਦਾ ਆਪਾਂ ਗੱਲ ਕੀਤੀ ਸੀ ਸਟਾਰਟਿੰਗ ਦੇ ਵਿੱਚ ਕਾਲੀਦਾਸ ਦਾ ਲਿਖਿਆ ਹੋਇਆ ਨਾਟਕ ਹੈ ਜੀ ਇਸ ਤਰ੍ਹਾਂ ਕਾਫੀ ਜਿਹੜੇ ਪੁਰਾਣਾ ਰੂਪ ਹੈ ਸਾਹਿਤ ਦਾ ਨਾਟਕ ਨਾਟਕ ਦੇ ਜਿਹੜੇ ਤੱਤ ਹੈ ਜੀ ਉਹਨਾਂ ਦੇ ਬਾਰੇ 'ਚ ਦੋ ਤਰ੍ਹਾਂ ਦੀ ਹੈਗੀ ਇੱਕ ਪੱਛਮ ਦੇ ਵਿੱਚ ਜਿਹੜਾ ਨਾਟਕ ਹੈ ਇੱਕ ਜਿਹੜੀ ਭਾਰਤੀ ਪਰੰਪਰਾ ਦੋ ਤਰ੍ਹਾਂ ਦੇ ਤੱਤ ਹੈ ਜੀ ਇਹਦੇ ਵਿੱਚ ਆਪਾਂ ਪਹਿਲਾਂ ਭਾਰਤੀ ਪਰੰਪਰਾ ਦੀ ਗੱਲ ਕਰ ਲਈਏ ਭਾਰਤੀ ਪਰੰਪਰਾ ਦੇ ਅਨੁਸਾਰ ਜੀ ਪਹਿਲਾਂ ਸਭ ਤੋਂ ਵਸਤੂ ਹੁੰਦੀ ਹੈ ਜੀ ਉਹੀ ਜਿਹੜੀ ਕਹਾਣੀ ਹੈ ਜਿਹਦੇ ਆਧਾਰ 'ਤੇ ਸਾਰਾ ਕੁਝ ਹੋ ਰਿਹਾ ਉਹ ਤੋਂ ਬਾਅਦ ਇੱਕ ਨੂੰ ਨਾਇਕ ਬਣਾਇਆ ਜਾਂਦਾ ਨੇਤਾ ਜਾਂ ਨਾਇਕ ਅਸੀਂ ਹੀਰੋ ਕਹਿ ਸਕਦੇ ਹਾਂ ਜੀ ਉਹ ਤੋਂ ਬਾਅਦ ਰਸ ਹੁੰਦਾ ਜੀ ਇਹਦੇ ਵਿੱਚ ਅਭਿਨੈ ਇਹ ਹੁਣ ਥੋੜ੍ਹੀਆਂ ਇੰਪੋਰਟੈਂਟ ਚੀਜ਼ਾਂ ਜਿਹੜੀਆਂ ਨਾਵਲ ਔਰ ਇਕਾਂਗੀ ਵਗੈਰਾ ਅਸੀਂ ਪੜ੍ਹਿਆ ਸੀਗਾ ਉਹਦੇ ਨਾਲ ਥੋੜ੍ਹਾ ਹੁਣ ਕਿਉਂਕਿ ਨਾਟਕ ਜਿਹੜਾ ਰੋਲ ਪਲੇ ਹੈ ਰੋਲ ਪਲੇ ਦੇ ਕਾਰਨ ਇਹਦੇ ਵਿੱਚ ਐਕਟਿੰਗ ਜਿਹੜੀ ਆ ਅਭਿਨੈ ਹੈ ਉਹਦਾ ਬਹੁਤ ਜ਼ਿਆਦਾ ਮਹੱਤਵਪੂਰਨ ਰੋਲ ਹੈ ਹੁਣ ਨਾਟਕ ਬਹੁਤ ਅੱਛਾ ਹੋਵੇ ਪਰ ਜਿਹੜੇ ਅਭਿਨੈ ਕਰਨ ਵਾਲੇ ਹੈਗੇ ਆ ਕਲਾਕਾਰ ਉਹਨਾਂ ਦੀ ਐਕਟਿੰਗ ਅੱਛੀ ਨਾ ਹੋਵੇ ਤਾਂ ਉਹ ਸਿਰੇ ਨਹੀਂ ਚੜ੍ਹ ਸਕਦਾ ਹੈ ਨਾ ਅੱਗੇ ਹੈ ਜੀ ਅੰਗਿਕ ਅਭਿਨੈ ਅੰਗਿਕ ਅਭਿਨੈ ਦਾ ਮਤਲਬ ਕੀ ਹੁੰਦਾ ਕਿ ਜਿਹੜਾ ਪਾਤਰ ਹੈ ਜੀ ਉਹਦੇ ਦੁੱਖ ਸੁੱਖ ਦੇ ਅਨੁਭਵ ਹੈਗੇ ਜਿਹੜੇ ਉਹਨੂੰ ਸਰੀਰ ਦੇ ਅੰਗਾਂ ਰਾਹੀਂ ਪ੍ਰਗਟ ਕਰਦਾ ਤੁਸੀਂ ਦੇਖਿਆ ਨਾ ਕਈ ਵੇਲੇ ਕੋਈ ਨਿਰਾਸ਼ ਹੈ ਤਾਂ ਆਪਣੇ ਸਿਰ 'ਚ ਹੱਥ ਮਾਰਨ ਦੀ ਕੋਸ਼ਿਸ਼ ਕਰਦਾ ਕੰਧ 'ਚ ਸਿਰ ਮਾਰਦੇ ਇੱਦਾਂ ਉਹ ਇਹ ਸਾਰੇ ਅੰਗਿਕ ਅਭਿਨੈ ਅੰਗਾਂ ਦੇ ਨਾਲ ਹੋਣ ਵਾਲਾ ਅਭਿਨੈ ਉਹ ਤੋਂ ਬਾਅਦ ਹੈ ਜੀ ਵਾਚਿਕ ਅਭਿਨੈ ਵਾਚਿਕ ਅਭਿਨੈ ਦਾ ਅਰਥ ਹੁੰਦਾ ਜੀ ਬੋਲਾਂ ਦੇ ਨਾਲ ਮਤਲਬ ਜਦੋਂ ਦੁੱਖ ਹੈ ਖੁਸ਼ੀ ਹੈ ਉਹਦੇ ਬੋਲਾਂ ਤੋਂ ਉਹ ਚੀਜ਼ਾਂ ਪ੍ਰਗਟ ਹੁੰਦੀਆਂ ਉਹਨਾਂ ਦੇ ਭਾਵ ਜਿਹੜੇ ਉਹਨਾਂ ਦੀ ਆਵਾਜ਼ ਰਾਹੀਂ ਉਹਨਾਂ ਦੇ ਬੋਲ ਰਾਹੀਂ ਚੀਜ਼ਾਂ ਪ੍ਰਗਟ ਹੁੰਦੀਆਂ ਉਹਨੂੰ ਵਾਚਿਕ ਅਭਿਨੈ ਕਿਹਾ ਜਾਂਦਾ ਅੱਗੇ ਹੈ ਜੀ ਆਹਾਰ ਅਭਿਨੈ ਆਹਾਰ ਅਭਿਨੈ ਦਾ ਮਤਲਬ ਹੁੰਦਾ ਜੀ ਸਰੂਪ ਧਾਰਨ ਕਰਨਾ ਜਿਹੜਾ ਪਾਤਰ ਹੈ ਹੁਣ ਆਪਾਂ ਸਮਝੀਏ ਜੀ ਕੋਈ ਰਾਜਾ ਹੈ ਹੁਣ ਰਾਜਾ ਤਾਂ ਰਾਜੇ ਵਰਗੀ ਧੋਤੀ ਲਾਊਗਾ ਮੁਕਟ ਪਾਊਗਾ ਉਸ ਤਰ੍ਹਾਂ ਦੇ ਉਹਦਾ ਜਿਹੜਾ ਹੈਗਾ ਉਹ ਭੇਸ ਹੋਊਗਾ ਉਸ ਤਰ੍ਹਾਂ ਦੇ ਉਹਦਾ ਪੇਸ਼ਭੂਸ਼ਾ ਹੁੰਦੀ ਹੈ ਜੀ ਅਤੇ ਇਹ ਜਿਹੜਾ ਹੈਗਾ ਉਹਨਾਂ ਦਾ ਆਹਾਰ ਅਭਿਨੈ ਹੁੰਦਾ ਹੁਣ ਜੇ ਕਿਸੇ ਨੂੰ ਫੌਜੀ ਦਿਖਾਉਣਾ ਜੀ ਹੈ ਨਾ ਅਤੇ ਉਹਦੇ ਕੱਪੜੇ ਜਿਹੜੇ ਉਹ ਫੌਜੀ ਵਾਲੇ ਹੋਊਗੇ ਜੇ ਹੁਣ ਉਹਨੂੰ ਕਿਸਾਨ ਵਾਲੇ ਪਾ ਦਈਏ ਤਾਂ ਉਹ ਚੀਜ਼ ਨਜ਼ਰ ਨਹੀਂ ਆਊਗੀ ਡਾਇਲੋਗ ਬੇਸ਼ੱਕ ਫੌਜੀ ਵਾਲੇ ਹੋਣ ਐਕਟਿੰਗ ਫੌਜੀ ਵਾਲੀ ਹੋਵੇ ਪਰ ਜਿਹੜੇ ਉਹਦਾ ਦਿੱਖ ਹੈਗੀ ਉਹ ਵੀ ਫੌਜੀਆਂ ਵਰਗੀ ਹੋਣੀ ਚਾਹੀਦੀ ਨਾਟਕ ਦੇ ਵਿੱਚ ਮੈਨੂੰ ਲੱਗਦਾ ਤੁਸੀਂ ਕਾਫੀ ਹੱਦ ਤੱਕ ਸਮਝ ਗਏ ਹੋਵੋਗੇ ਅੱਗੇ ਹੈ ਜੀ ਸਾਹਿਤਿਕ ਸਾਤਵਿਕ ਅਭਿਨੈ ਸਾਤਵਿਕ ਅਭਿਨੈ ਮਤਲਬ ਹੁੰਦਾ ਕਿ ਜਿਹੜੇ ਹਾਵ ਭਾਵ ਹੈ ਸੂਕਸ਼ਮ ਤੋਂ ਸੂਕਸ਼ਮ ਜਿੱਦਾਂ ਪਸੀਨਾ ਆ ਗਿਆ ਕਿਸੇ ਨੂੰ ਹੈਰਾਨ ਹੋ ਗਿਆ ਘਬਰਾ ਜਾਣਾ ਡਰ ਉਹਨਾਂ ਦੇ ਚਿਹਰੇ 'ਤੇ ਨਜ਼ਰ ਆਉਂਦਾ ਇਹ ਚੀਜ਼ਾਂ ਹੈ ਜੀ ਅੱਗੇ ਹੈ ਜੀ ਵਿਰਤੀ ਵਿਰਤੀ ਵ੍ਰਿਤੀ ਜਿਹੜਾ ਇਹ ਸੁਤੰਤਰ ਤੱਤ ਹੈ ਜੀ ਅਭਿਨੈ ਦੇ ਅਧੀਨ ਮੰਨਿਆ ਜਾਂਦਾ ਪਰ ਇਹ ਅਭਿਨੈ ਦੀ ਸ਼ੈਲੀ ਹੈ ਠੀਕ ਹੈ ਜੀ ਵ੍ਰਿਤੀ ਨੂੰ ਆਪਾਂ ਕਹਿੰਦੇ ਹਾਂ ਇਹ ਵੀ ਨਾਟਕ ਦਾ ਤੱਤ ਹੈ ਅੱਗੇ ਹੈ ਜੀ ਹੁਣ ਆਪਾਂ ਇਹ ਭਾਰਤੀ ਪਰੰਪਰਾ ਦੇ ਅਨੁਸਾਰ ਸੀਗਾ ਹੁਣ ਆਪਾਂ ਗੱਲ ਕਰਦੇ ਹਾਂ ਪੱਛਮੀ ਨਾਟ ਪਰੰਪਰਾ ਦੇ ਅਨੁਸਾਰ ਇਹ ਲਗਭਗ ਉਹੀ ਹੈ ਜੀ ਜਿਹੜੀਆਂ ਚੀਜ਼ਾਂ ਆਪਾਂ ਇਕਾਂਗੀ ਔਰ ਨਾਵਲ ਦੇ ਵਿੱਚ ਪੜ੍ਹੀਆਂ ਸੀਗੀਆਂ ਐਕਸਪਲੇਨ ਆਪਾਂ ਇਹਨਾਂ ਨੂੰ ਕਰਤਾ ਸੀਗਾ ਹੁਣ ਆਪਾਂ ਸ਼ਾਰਟਕੱਟ 'ਚ ਚੱਲਾਂਗੇ ਵਸਤੂ ਹੈ ਸਭ ਤੋਂ ਪਹਿਲਾਂ ਫਿਰ ਹੈ ਵਿਧਾਨ ਚਰਿੱਤਰ ਚਿਤਰਣ ਵਾਰਤਾਲਾਪ ਹੈ ਦੇਸ਼ ਕਾਲ ਮਤਲਬ ਕਿੱਥੇ ਉਹ ਘਟਨਾਵਾਂ ਹੋ ਰਹੀਆਂ ਨਾਟਕ ਵਾਲੀਆਂ ਹੈ ਨਾ ਦੇਸ਼ ਕਿਹੜਾ ਹੈ ਸਮਾਂ ਕਿਹੜਾ ਹੈ ਦੋ ਚੀਜ਼ਾਂ ਕਿਸ ਸਥਾਨ ਦੀ ਗੱਲ ਹੈ ਅੱਗੇ ਵਾਤਾਵਰਣ ਮਾਹੌਲ ਕਿਸ ਤਰ੍ਹਾਂ ਦਾ ਹੈ ਲੜਾਈ ਵਾਲਾ ਹੈ ਸ਼ਾਂਤੀ ਵਾਲਾ ਹੈ ਰੋਮਾਂਟਿਕ ਹੈ ਪਿਆਰ ਮੁਹੱਬਤ ਵਾਲਾ ਵਾਤਾਵਰਣ ਕਿਸ ਤਰ੍ਹਾਂ ਦਾ ਅੱਗੇ ਭਾਸ਼ਾ ਜੀ ਕਿਸ ਢੰਗ ਨਾਲ ਉਹਨੂੰ ਕਿਸ ਤਰ੍ਹਾਂ ਦੇ ਸ਼ਬਦਾਂ ਦਾ ਇਸਤੇਮਾਲ ਹੋ ਰਿਹਾ ਡਾਇਲੋਗ ਕਿਸ ਤਰ੍ਹਾਂ ਦੇ ਹੈ ਨਾ ਬੋਲਣ ਵਾਲਾ ਕੀ ਬੋਲ ਰਿਹਾ ਉਹ ਭਾਸ਼ਾ ਜਿਹੜੀ ਚੀਜ਼ਾਂ ਨਜ਼ਰ ਆਉਂਦੀਆਂ ਅੱਗੇ ਹੈ ਜੀ ਸ਼ੈਲੀ ਵਰਣਨ ਕਿਸ ਢੰਗ ਨਾਲ ਕੀਤਾ ਜਾ ਰਿਹਾ ਚੀਜ਼ਾਂ ਦਾ ਉਦੇਸ਼ ਮਤਲਬ ਸਾਰਾ ਜਿਹੜਾ ਨਾਟਕ ਸਾਨੂੰ ਦਿਖਾਇਆ ਜਾ ਰਿਹਾ ਇਹਦਾ ਉਦੇਸ਼ ਕੀ ਹੈ ਦੱਸਣਾ ਕੀ ਜਾ ਰਿਹਾ ਨਾਟਕਕਾਰ ਅੱਗੇ ਜੀ ਵਰਗੀਕਰਨ ਹੈ ਸਭ ਤੋਂ ਪਹਿਲਾਂ ਹੈ ਜੀ ਵਰਗੀਕਰਨ ਦੇ ਵਿੱਚ ਮਤਲਬ ਕਿਸ ਤਰ੍ਹਾਂ ਦੇ ਨਾਟਕ ਹੁੰਦੇ ਜੀ ਇਤਿਹਾਸਿਕ ਨਾਟਕ ਕਿਸੇ ਇਤਿਹਾਸਿਕ ਘਟਨਾ ਦੇ ਉੱਪਰ ਪੁਰਾਣਿਕ ਨਾਟਕ ਨਾਵਲ ਦੇ ਵਿੱਚ ਵੀ ਅਸੀਂ ਗੱਲ ਕੀਤੀ ਜਿਹੜੀਆਂ ਪੁਰਾਣਾਂ ਦੇ ਅੰਦਰ ਕਥਾਵਾਂ ਹੈਗੀਆਂ ਕਿਸੇ ਰਾਜੇ ਦੀ ਇਤਿਹਾਸ ਨਾਲ ਸੰਬੰਧਿਤ ਹੁੰਦੀਆਂ ਪੁਰਾਣੀਆਂ ਉਹਨਾਂ ਨੂੰ ਪੁਰਾਣਿਕ ਆਪਾਂ ਨਾਟਕ ਕਹਿ ਦਿੰਦੇ ਹਾਂ ਠੀਕ ਹੈ ਜੀ ਅੱਗੇ ਹੈ ਸਮਾਜਿਕ ਨਾਟਕ ਸਮਾਜ ਦੀਆਂ ਸਮੱਸਿਆਵਾਂ ਨੂੰ ਲੈ ਕੇ ਬਣਾਏ ਜਾਂਦੇ ਆ ਜੀ ਧਾਰਮਿਕ ਨਾਟਕ ਹੈ ਜੀ ਕਿਸੇ ਧਰਮ ਦੇ ਸ਼ਖਸੀਅਤ ਦੇ ਉੱਪਰ ਹੋ ਸਕਦਾ ਅੱਗੇ ਹੈ ਜੀ ਰਾਜਨੀਤਿਕ ਨਾਟਕ ਜਿਹੜੀਆਂ ਰਾਜਨੀਤਿਕ ਹਾਲਾਤ ਹੈ ਉਹਨਾਂ ਦੇ ਉੱਪਰ ਨਾਟਕ ਹੁੰਦੇ ਆ ਜੀ ਅੱਗੇ ਹੈ ਜੀ ਪ੍ਰਭਾਵ ਦੇ ਆਧਾਰ 'ਤੇ ਪ੍ਰਭਾਵ ਕਿਸ ਤਰ੍ਹਾਂ ਦਾ ਪੈ ਰਿਹਾ ਜੀ ਦੁਖਾਂਤਕ ਐਂਡ ਦੇ ਵਿੱਚ ਦੁੱਖ ਵਾਲੀ ਗੱਲ ਇਹ ਸਾਡੀ ਹੋ ਗਈ ਸੀ ਪਹਿਲਾਂ ਸੁਖਾਂਤਕ ਹੈ ਜੀ ਸੁੱਖ ਹੁੰਦਾ ਹਲਕਾ ਦੁਖਾਂਤ ਹੈ ਥੋੜ੍ਹਾ ਦੁਖਾਂਤ ਔਰ ਸੁਖਾਂਤ ਦੋਵੇਂ ਹੈ ਅੱਗੇ ਹੈ ਜੀ ਪ੍ਰਹਸਨ ਪ੍ਰਹਸਨ
ਪਰ ਹਸਨ ਦੇ ਬਾਰੇ ਤੁਹਾਨੂੰ ਦੱਸਿਆ ਸੀਗਾ ਕਿ ਹਲਕਾ ਸੁਖਾਂਤ। ਠੀਕ ਹੈ ਜੀ, ਇਹ ਯਾਦ ਰੱਖਣਾ। ਇਹ ਬਹੁਤ ਵਾਰੀ ਪ੍ਰਹਸਨ ਦੇ ਉੱਪਰ ਜਿਹੜਾ ਉਹ ਪ੍ਰਸ਼ਨ ਆਇਆ ਹੈ ਪੇਪਰਾਂ ਦੇ ਵਿੱਚ, ਖਾਸ ਤੌਰ ਤੇ UGC ਦੇ ਨਾਲ ਸੰਬੰਧਿਤ ਜਿਹੜੇ ਪ੍ਰਸ਼ਨ ਹੁੰਦੇ ਉਹਨਾਂ ਦੇ ਵਿੱਚ ਪ੍ਰਹਸਨ ਦੇ ਉੱਪਰ, ਫੇਅਰਸ ਅਸੀਂ ਇਹਨੂੰ ਇੰਗਲਿਸ਼ ਦੇ ਵਿੱਚ ਕਹਿੰਦੇ ਹਾਂ, ਬਹੁਤ ਵਾਰੀ ਆਇਆ ਜੀ ਕੁਐਸਚਨ। ਅੱਗੇ ਚੱਲਦੇ ਜੀ, ਅੱਗੇ ਹੈ ਜੀ ਨਿੱਕੀ ਕਹਾਣੀ। ਨਿੱਕੀ ਕਹਾਣੀ ਦੇ ਛੋਟੀ ਕਹਾਣੀ ਹੁੰਦੀ ਹੈ ਜੀ, ਤੁਹਾਨੂੰ ਪਤਾ ਹੀ ਹੈ ਜ਼ਿਆਦਾ ਇਹਦੀ ਪਰਿਭਾਸ਼ਾ ਜਿਹੜੀ ਆ ਅਨੇਕ ਵਿਦਵਾਨਾਂ ਨੇ ਇੱਕ ਤਰ੍ਹਾਂ ਤਰ੍ਹਾਂ ਦੀਆਂ ਦਿੱਤੀਆਂ ਜੀ, ਫਿਰ ਵੀ ਨਿੱਕੀ ਕਹਾਣੀ ਦਾ ਇੱਕ ਨਿਸ਼ਚਿਤ ਆਰੰਭ ਹੁੰਦਾ ਜੀ, ਮੱਧ ਅਤੇ ਅੰਤ ਹੁੰਦਾ। ਇਸ ਤਰ੍ਹਾਂ ਦੀਆਂ ਚੀਜ਼ਾਂ ਦੱਸੀਆਂ ਹੋਈਆਂ ਜ਼ਿਆਦਾ ਅਸੀਂ ਹੁਣ, ਕਿਉਂਕਿ ਟਾਈਮ ਸਾਡੇ ਕੋਲ ਥੋੜ੍ਹਾ ਜੀ। ਸੰਤ ਸਿੰਘ ਸੇਖ ਹੋਰਾਂ ਦੀ ਇੱਕ ਮੈਨੂੰ ਯਾਦ ਆ ਗਈ, ਉਹ ਕਹਿੰਦੇ ਹੁੰਦੇ ਜੀ ਨਿੱਕੀ ਕਹਾਣੀ ਵਿੱਚ ਇੱਕ ਤਿੱਖੀ ਚੁੰਝ ਹੋਣੀ ਚਾਹੀਦੀ ਹੈ, ਇੱਕ ਸੰਗੀਨ ਦੀ ਚੁੰਝ ਵਰਗੀ। ਸੰਗੀਨ ਦਾ ਅਰਥ ਹੁੰਦਾ ਬੰਦੂਕ ਦੇ ਅੱਗੇ ਜਿੱਥੇ ਚਾਕੂ ਲੱਗਿਆ ਹੁੰਦਾ, ਇੱਕ ਤੀਰ ਦੀ ਚੁੰਝ ਵਰਗੀ ਜੋ ਸਿੱਧੀ ਪੜ੍ਹਨ ਵਾਲਿਆਂ ਦੇ ਦਿਲ ਵਿੱਚ ਖੁੱਬੇ। ਮਤਲਬ ਛੋਟੀ ਜਿਹੀ ਘਟਨਾ ਹੁੰਦੀ ਹੈ ਪਰ ਉਹਦਾ ਅਸਰ ਜਿਹੜਾ ਬਹੁਤ ਜ਼ਿਆਦਾ ਹੁੰਦਾ। ਤੱਤ ਹੈ ਜੀ, ਇਹਨਾਂ ਦੇ ਤੱਤਾਂ ਦੀ ਗੱਲ ਕਰੀਏ ਨਿੱਕੀ ਕਹਾਣੀ ਦੇ। ਪਹਿਲਾਂ ਜੀ ਵਸਤੂ ਵਿਧਾਨ। ਠੀਕ ਹੈ ਜੀ, ਕੋਈ ਨਾ ਕੋਈ ਕਥਾ ਹੁੰਦੀ, ਕਹਾਣੀ ਜਿਹਦੇ ਉੱਪਰ ਚੀਜ਼ਾਂ ਬਣਾਈਆਂ ਜਾ ਰਹੀਆਂ। ਪਾਤਰ ਚਿੱਤਰਣ, ਉਸ ਕਹਾਣੀ ਦੇ ਵਿੱਚ ਪਾਤਰ ਹੁੰਦੇ ਆ ਜੀ, ਫਿਰ ਉਹਨਾਂ ਦਾ ਡਾਇਲੋਗ ਹੈ ਜੀ ਆਪਸ ਦੇ ਵਿੱਚ, ਵਾਰਤਾਲਾਪ ਕਿਸ ਤਰ੍ਹਾਂ ਕਰਦੇ ਆ, ਕਹਾਣੀ ਨੂੰ ਇਹੀ ਚੀਜ਼ ਜਿਹੜੀ ਉਹ ਸਿਖਰ ਵੱਲ ਲੈ ਕੇ ਜਾਂਦੀ ਹੈ ਜੀ, ਇਹੀ ਜਿਹੜਾ ਹੈ ਉਹਦੀ ਸਫਲਤਾ ਦਾ ਕਾਰਨ ਬਣਦਾ ਜੀ, ਵਾਰਤਾਲਾਪ ਕਿਸ ਤਰ੍ਹਾਂ ਦੇ ਹੈ। ਅੱਗੇ ਹੈ ਜੀ ਵਾਤਾਵਰਣ, ਕਹਾਣੀ ਦੇ ਵਿੱਚ ਕਿਸ ਤਰ੍ਹਾਂ ਦਾ ਵਾਤਾਵਰਣ ਹੈ ਜੀ, ਉਹ ਦੱਸਿਆ ਸੀ। ਜਿੱਦਾਂ ਜੇ ਕਲਾਸ ਦੀ ਗੱਲ ਹੋ ਰਹੀ ਹੈ ਤਾਂ ਕਲਾਸ ਵਾਲਾ ਹੋਊਗਾ, ਘਰ ਹੈ, ਬਾਜ਼ਾਰ ਹੈ, ਕਿੱਥੇ ਗੱਲ ਹੋ ਰਹੀ, ਰੇਲਵੇ ਸਟੇਸ਼ਨ ਹੈ, ਉੱਥੋਂ ਦਾ ਮਾਹੌਲ ਅਤੇ ਵਾਤਾਵਰਣ। ਅੱਗੇ ਹੈ ਜੀ ਭਾਸ਼ਾ, ਜਿਹੜੇ ਡਾਇਲੋਗ ਹੈ ਉਹਨਾਂ ਦੇ ਵਿੱਚ ਭਾਸ਼ਾ ਅਤੇ ਦੂਜਾ ਜਿਹੜਾ ਲੇਖ ਕਹਾਣੀਕਾਰ ਹੈ ਉਹ ਕਿਸ ਤਰ੍ਹਾਂ ਦੇ ਸ਼ਬਦਾਂ ਦੀ ਵਰਤੋਂ ਕਰ ਰਿਹਾ। ਅੱਗੇ ਹੈ ਜੀ ਸ਼ੈਲੀ, ਉਹਦਾ ਵਰਣਨ ਦਾ ਤਰੀਕਾ ਕੀ ਹੈ ਜੀ, ਉਹਨੂੰ ਸ਼ੈਲੀ ਕਿਹਾ ਜਾਂਦਾ। ਅਗਲਾ ਤੱਤ ਹੈ ਜੀ ਉਦੇਸ਼, ਮਤਲਬ ਸਾਰੀ ਕਹਾਣੀ ਸੁਣਾਉਣ ਤੋਂ ਬਾਅਦ ਸਾਨੂੰ ਕੀ ਸਮਝਾਉਣਾ ਚਾਹ ਰਿਹਾ, ਉਹਦਾ ਕੀ ਟਾਰਗੇਟ ਹੈ, ਉਦੇਸ਼। ਅੱਗੇ ਵਰਗੀਕਰਨ ਦੀ ਗੱਲ ਕਰੀਏ ਜੀ, ਕਹਾਣੀਆਂ ਦਾ ਜਿਹੜਾ ਵਰਗੀਕਰਨ ਹੈ, ਪਹਿਲਾ ਹੈ ਜੀ ਸਰੂਪ ਵਿਧਾਨ ਦੀ ਦ੍ਰਿਸ਼ਟੀ ਤੋਂ ਵਰਗੀਕਰਨ, ਹੈ ਨਾ, ਸਰੂਪ ਦੇ ਆਧਾਰ 'ਤੇ। ਘਟਨਾ ਪ੍ਰਧਾਨ, ਉਹਦੇ ਵਿੱਚ ਕਿਆ ਹੁੰਦਾ, ਕਿਸੇ ਘਟਨਾ ਨੂੰ ਲੈ ਕੇ ਕਹਾਣੀ ਲਿਖੀ ਗਈ ਹੈ, ਕੋਈ ਘਟਨਾ ਘਟ ਗਈ ਉਹਨੂੰ ਘਟਨਾ ਪ੍ਰਧਾਨ ਕਹਿੰਦੇ ਹਾਂ ਜੀ। ਦੂਜੀ ਹੈ ਪਾਤਰ ਪ੍ਰਧਾਨ, ਮਤਲਬ ਕਿਸੇ ਪਾਤਰ ਦੇ ਉੱਪਰ ਕਹਾਣੀ ਹੈ ਜੀ, ਉਹਨੂੰ ਆਪਾਂ ਪਾਤਰ ਪ੍ਰਧਾਨ ਕਹਿੰਦੇ ਹਾਂ। ਤੀਜੀ ਹੈ ਜੀ ਵਾਤਾਵਰਣ ਪ੍ਰਧਾਨ, ਕੋਈ ਹਾਲਾਤ ਅਸੀਂ ਦਿਖਾਉਣਾ ਚਾਹੁੰਦੇ ਹਾਂ ਕਹਾਣੀ ਦੇ ਨਾਲ, ਉਹਨੂੰ ਵਾਤਾਵਰਣ ਪ੍ਰਧਾਨ ਕਿਹਾ ਜਾਂਦਾ। ਅੱਗੇ ਸਮਾਜਿਕ ਸਮੱਸਿਆ, ਪਾਤਰ ਵੀ ਹੁੰਦੇ ਆ ਜੀ, ਕਹਾਣੀ ਹੁੰਦੀ ਸਾਰੀ, ਪਰ ਅਸਲ ਦੇ ਵਿੱਚ ਜਿਹੜਾ ਕਹਾਣੀ ਦਾ ਬੇਸ ਹੈ ਉਹ ਕੋਈ ਨਾ ਕੋਈ ਸਮੱਸਿਆ ਹੁੰਦੀ ਹੈ, ਜਿੱਦਾਂ ਬਾਲ ਵਿਆਹ ਦੀ ਹੋ ਸਕਦੀ, ਵਿਧਵਾ ਵਿਆਹ ਦੀ, ਇਸ ਤਰ੍ਹਾਂ ਦੀਆਂ ਸਮੱਸਿਆ ਨੂੰ ਲੈ ਕੇ ਕਹਾਣੀ ਬਣਾਈ ਜਾਂਦੀ ਹੈ। ਅੱਗੇ ਹੈ ਜੀ ਵਾਰਤਾਲਾਪ ਪ੍ਰਧਾਨ ਕਹਾਣੀ, ਮਤਲਬ ਡਾਇਲੋਗਾਂ ਦੇ ਉੱਪਰ ਹੀ ਸਾਰਾ ਜ਼ੋਰ ਹੁੰਦਾ। ਅੱਗੇ ਹੈ ਜੀ ਸਵੈ ਜੀਵਨੀ ਪਰ ਕਹਾਣੀ, ਕਹਾਣੀ ਹੈ ਪਰ ਕਿਸੇ ਨਾ ਕਿਸੇ ਜਿਹੜਾ ਕਹਾਣੀਕਾਰ ਹੈ ਉਹਦੇ ਆਪਣੀ ਜ਼ਿੰਦਗੀ ਦੇ ਵਿੱਚ ਉਹ ਘਟਨਾ ਘਟੀ ਹੈ, ਉਹਨੂੰ ਸਵੈ ਜੀਵਨੀ ਪਰਕ ਕਹਾਣੀ ਕਿਹਾ ਜਾਂਦਾ। ਅੱਗੇ ਹੈ ਜੀ ਵਰਣਿਤ, ਵਿਸ਼ੇ ਦੀ ਦ੍ਰਿਸ਼ਟੀ ਤੋਂ ਵਰਗੀਕਰਨ, ਜਿਹੜਾ ਵਿਸ਼ਾ ਵਰਣਨ ਕੀਤਾ ਗਿਆ। ਹੁਣ ਵਿਸ਼ਾ ਜੇ ਧਾਰਮਿਕ ਹੈ ਜੀ ਉਹਨੂੰ ਆਪਾਂ ਧਾਰਮਿਕ ਕਹਾਣੀ ਕਹਾਂਗੇ, ਜੇ ਵਿਸ਼ਾ ਇਤਿਹਾਸਕ ਹੈ ਜੀ ਫਿਰ ਉਹਨੂੰ ਇਤਿਹਾਸਕ ਕਹਾਂਗੇ, ਇਸੇ ਤਰ੍ਹਾਂ ਪੁਰਾਣਿਕ ਹੋ ਸਕਦੀ ਕਹਾਣੀ, ਸਮਾਜਿਕ ਵੀ ਹੋ ਸਕਦੀ ਹੈ ਜੀ, ਅਤੇ ਰਾਜਨੀਤਿਕ ਕਹਾਣੀ, ਕੋਈ ਰਾਜਨੀਤੀ ਨਾਲ ਸੰਬੰਧਿਤ ਚੀਜ਼ ਦੱਸੀ ਗਈ ਹੈ। ਅਗਲਾ ਜੀ ਸਾਡਾ ਜਿਹੜਾ ਸਾਹਿਤ ਦਾ ਰੂਪ ਨਿਬੰਧ, ਉਹ ਤੋਂ ਪਹਿਲਾਂ ਦੁਬਾਰਾ ਰਿਕੁਐਸਟ ਕਰ ਦਈਏ ਤੁਹਾਨੂੰ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਜ਼ਰੂਰ, ਵੀਡੀਓ ਜੇ ਤੁਹਾਨੂੰ ਚੰਗੀ ਲੱਗ ਰਹੀ ਹੈ ਉਹਨੂੰ ਲਾਈਕ ਕਰੋ, ਜੇ ਕੋਈ ਪ੍ਰੋਬਲਮ ਤੁਹਾਨੂੰ ਲੱਗਦੀ ਹੈ ਜੀ ਤਾਂ ਕਮੈਂਟ ਜ਼ਰੂਰ ਕਰੋ, ਜੇ ਕੋਈ ਚੀਜ਼ ਚੰਗੀ ਲੱਗਦੀ ਹੈ ਜੀ ਉਹਨੂੰ ਫਿਰ ਕਮੈਂਟ ਦੇ ਵਿੱਚ ਚੰਗਾ ਵੀ ਦੱਸ ਦੇਣਾ ਚਾਹੀਦਾ, ਕੋਈ ਚੀਜ਼ ਬੁਰੀ ਲੱਗ ਰਹੀ ਹੈ ਤਾਂ ਕਮੈਂਟ ਜ਼ਰੂਰ ਕਰੋ ਤਾਂ ਕਿ ਪਤਾ ਲੱਗਦਾ ਰਹਿੰਦਾ, ਇੱਕ ਰਿਸਪੋਂਸ ਆਊਗਾ ਨਾ, ਰਿਸਪੋਂਸ ਦੇ ਨਾਲ ਹੀ ਅਸੀਂ ਗੱਲ ਨੂੰ ਸਮਝ ਪਾਉਂਦੇ ਹਾਂ ਕਿ ਸਾਹਮਣੇ ਵਾਲੇ ਜਿਹੜੇ ਆ ਉਹ ਕਿਸ ਤਰ੍ਹਾਂ ਸਾਡੀ ਮਿਹਨਤ ਜਾਂ ਜਿਹੜੀ ਸਾਡੀ ਵੀਡੀਓ ਉਹਨੂੰ ਰਿਸਪੋਂਸ ਕਰ ਰਹੇ। ਇਸ ਤਰ੍ਹਾਂ ਨਾਲ ਤਾਂ ਜਿੱਦਾਂ ਵੀਡੀਓ ਬਣਾਉਣੀ ਤਾਂ ਇੱਕ ਤਰ੍ਹਾਂ PC ਨਾਲ ਗੱਲਾਂ ਕਰਨ ਵਾਲੀ ਚੀਜ਼ ਹੈ ਇਹ, ਅਤੇ ਅਸਲ ਤੁਹਾਡਾ ਰਿਸਪੋਂਸ ਤਾਂ ਕਮੈਂਟ ਨਾਲ ਹੀ ਪਤਾ ਲੱਗ ਸਕਦਾ। ਠੀਕ ਹੈ ਜੀ, ਜ਼ਰੂਰ ਇਹਨੂੰ ਸ਼ੇਅਰ ਕਰੋ ਜੀ, ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ। ਗੱਲ ਕਰਦੇ ਹਾਂ ਜੀ ਨਿਬੰਧ ਦੀ, ਅਗਲਾ ਜਿਹੜਾ ਰੂਪ ਹੈ ਸਾਡਾ ਨਿਬੰਧ। ਨਿਬੰਧ ਜਿਹੜਾ ਹੈਗਾ ਉਹਦੇ ਕਈ ਵੇਲੇ ਆਪਾਂ ਨਿਬੰਧ ਨੂੰ ਆਰਟੀਕਲ ਸਮਝ ਜਾਂਦੇ ਹਾਂ, ਲੇਖ ਦੇ ਨਾਲੋਂ ਇਹ ਅਲੱਗ ਚੀਜ਼ ਹੈ ਜੀ। ਨਿਬੰਧ ਜਿਹੜਾ ਉਹ ਆਰਟੀਕਲ ਨਹੀਂ ਹੁੰਦਾ, ਇਹ ਛੋਟਾ ਰੂਪ ਹੈਗਾ। ਆਰਟੀਕਲ ਦੇ ਵਿੱਚ ਬੜੇ ਵਿਸਤ੍ਰਿਤ ਚੀਜ਼ ਹੁੰਦੀ ਹੈ, ਪਰ ਜਿਹੜਾ ਨਿਬੰਧ ਹੈ ਇਹ ਬਹੁਤ ਜਿਹੜਾ ਥੋੜ੍ਹੇ ਸ਼ਬਦਾਂ ਦੇ ਵਿੱਚ ਗਹਿਰੀ ਗੱਲ ਲਿਖੀ ਹੁੰਦੀ ਹੈ, ਵਿਚਾਰਾਂ ਦੀ ਪ੍ਰਧਾਨਤਾ ਹੁੰਦੀ ਹੈ ਜੀ, ਤੱਤਾਂ ਦੀ ਇਹਦੇ ਵਿੱਚ ਪ੍ਰਧਾਨਤਾ ਹੁੰਦੀ ਹੈ। ਇਹ ਜਿਹੜੇ ਹੈਗੇ ਜ਼ਿਆਦਾਤਰ ਜਿਹੜੇ ਆ ਗਿਆਨ ਵਰਧਕ ਚੀਜ਼ਾਂ ਜਿਹੜੀਆਂ ਉਹ ਜ਼ਿਆਦਾ ਹੁੰਦੀਆਂ। ਠੀਕ ਹੈ ਜੀ, ਹੁਣ ਨਿਬੰਧ ਦੇ ਬਾਰੇ ਜਦੋਂ ਗੱਲ ਕਰਦੇ ਹਾਂ ਜੀ, ਪਹਿਲੀ ਇਹਦੇ ਚੀਜ਼ ਹੈਗੀ ਜੀ ਵਿਅਕਤੀਗਤ ਛਾਪ, ਮਤਲਬ ਲਿਖਣ ਵਾਲਾ ਜਿਹੜਾ ਰਾਈਟਰ ਹੈ ਉਹਦਾ ਜਿਹੜਾ ਸ਼ਖਸੀਅਤ ਹੈ ਉਹਦਾ ਇਹਦੇ ਉੱਪਰ ਪ੍ਰਭਾਵ ਜ਼ਰੂਰ ਹੁੰਦਾ।
ਦੂਜਾ ਹੈ ਜੀ ਬੁੱਧੀ ਅਤੇ ਭਾਵ ਦਾ ਸੁਮੇਲ। ਹੁਣ ਭਾਵਨਾਵਾਂ ਜਿਹੜੀਆਂ ਉਹ ਜੁੜੀਆਂ ਹੁੰਦੀਆਂ, ਸਾਹਿਤ ਜਿਹੜਾ ਉਹ ਭਾਵਨਾਵਾਂ ਦੀ ਹੀ ਚੀਜ਼ ਹੈ, ਜਿਹਦੇ ਵਿੱਚ ਭਾਵਨਾਵਾਂ ਗੌਣ ਹੈ ਜੀ ਉਹ ਫਿਰ ਸਾਹਿਤ ਦੇ ਨੇੜੇ ਨਹੀਂ ਆ ਸਕਦਾ। ਠੀਕ ਹੈ ਜੀ, ਭਾਵਨਾਵਾਂ ਜ਼ਰੂਰ ਹੁੰਦੀਆਂ ਜੀ ਇਹਦੇ ਵਿੱਚ, ਔਰ ਉਹਨਾਂ ਭਾਵਨਾਵਾਂ ਨੂੰ ਫਿਰ ਬੁੱਧੀ ਦੇ ਨਾਲ ਆਪਾਂ ਤਰਕ ਵਿਤਰਕ ਦੇ ਨਾਲ ਉਹਨਾਂ ਚੀਜ਼ਾਂ ਨੂੰ ਕੱਢਦੇ ਹਾਂ। ਅੱਗੇ ਹੈ ਜੀ ਨਿਬੰਧਕਾਰ ਅਤੇ ਪਾਠਕ ਦਾ ਸੰਪਰਕ। ਨਿਬੰਧਕਾਰ ਜਿਹੜਾ ਇਸ ਢੰਗ ਨਾਲ ਚੀਜ਼ ਨੂੰ ਲਿਖਦਾ ਕਿ ਉਹ ਪਾਠਕ ਦੇ ਉੱਪਰ ਪ੍ਰਭਾਵ ਪਾਵੇ। ਅੱਗੇ ਮੌਲਿਕਤਾ ਹੈ ਜੀ, ਆਪਣੇ ਵੱਲੋਂ ਤਿਆਰ ਕੀਤੀ ਗੱਲ ਹੁੰਦੀ ਹੈ, ਕਿਸੇ ਦੀ ਨਕਲ ਨਹੀਂ ਮਾਰੀ ਹੁੰਦੀ। ਅੱਗੇ ਸੰਖੇਪਤਾ, ਵੱਡੀ ਗੱਲ ਨੂੰ ਛੋਟੀ ਜਗ੍ਹਾ ਕਰਕੇ ਕਿਹਾ ਜਾਂਦਾ, ਜਿੱਦਾਂ ਅਸੀਂ ਇਸ ਵੀਡੀਓ ਦੇ ਵਿੱਚ ਕਰ ਰਹੇ ਹਾਂ। ਇੱਕ ਬਹੁਤ ਵੱਡੀ ਕਿਤਾਬ ਹੈ ਜੀ ਸਾਹਿਤ ਦਾ ਰੂਪ, ਜਿਹਨੂੰ ਅਸੀਂ ਇੱਕ ਛੋਟਾ ਰੂਪ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਇਸੇ ਤਰ੍ਹਾਂ ਨਿਬੰਧ ਦੇ ਵਿੱਚ ਹੁੰਦਾ ਜੀ। ਅੱਗੇ ਸਪਸ਼ਟਤਾ, ਗੱਲ ਕਲੀਅਰ ਹੋਣੀ ਚਾਹੀਦੀ, ਉਹ ਕਹਿਣਾ ਕੀ ਚਾਹੁੰਦਾ ਨਿਬੰਧਕਾਰ, ਹੈ ਨਾ। ਇਹ ਨਾ ਹੋਵੇ ਬੁਝਾਰਤਾਂ ਪਾਤੀਆਂ ਪਹੇਲੀਆਂ, ਪੜ੍ਹਨ ਵਾਲੇ ਨੂੰ ਗੱਲ ਦੀ ਸਮਝ ਨਹੀਂ ਆਈ, ਫਿਰ ਉਹਦਾ ਫਾਇਦਾ ਕੋਈ ਨਹੀਂ। ਸਪਸ਼ਟਤਾ ਹੋਣੀ ਜ਼ਰੂਰੀ ਹੈ। ਅੱਗੇ ਜੀ ਵਰਗੀਕਰਨ ਹੈ ਜੀ, ਕਿੰਨੀ ਤਰ੍ਹਾਂ ਦੇ ਹੁੰਦੇ ਨਿਬੰਧ? ਵਰਣਾਤਮਕ ਹੁੰਦੇ ਆ ਜੀ, ਜਿਹਦੇ 'ਚ ਕਿਸੇ ਗੱਲ ਦਾ ਵਰਣਨ ਕੀਤਾ ਗਿਆ। ਵਿਵਰਣਾਤਮਕ ਹੈ ਜੀ, ਵਿਵਰਣ ਦਿੱਤਾ ਗਿਆ, ਡਿਟੇਲ। ਵਿਚਾਰਾਤਮਕ ਹੈ ਜੀ, ਵਿਚਾਰਾਂ ਦੀ ਗੱਲ ਹੁੰਦੀ ਹੈ ਜੀ। ਅੱਗੇ ਆ ਭਾਵਨਾਤਮਕ, ਇਮੋਸ਼ਨਲ ਜਿਹੜੇ ਹੈ ਉਹ ਹੋ ਸਕਦੇ ਆ। ਇਹ ਚਾਰ ਤਰ੍ਹਾਂ ਦੇ ਨਿਬੰਧ ਹੁੰਦੇ ਹਨ। ਠੀਕ ਹੈ ਜੀ, ਅਗਲਾ ਜਿਹੜਾ ਸਾਡਾ ਸਾਹਿਤ ਦਾ ਰੂਪ ਹੈ ਜੀ ਉਹ ਹੈ ਸਫ਼ਰਨਾਮਾ। ਸਫ਼ਰਨਾਮੇ ਦੇ ਤੱਤ ਸਿਰਫ ਤਿੰਨ ਹੀ ਹੈ ਜੀ, ਬਹੁਤ ਥੋੜ੍ਹਾ ਈਜ਼ੀ ਹੈ ਕੰਮ, ਇਹਦੇ ਵਿੱਚ ਲੰਬਾ ਚੌੜਾ ਨਹੀਂ ਹੈ। ਭੂਗੋਲਿਕਤਾ, ਕਿਉਂਕਿ ਹੁਣ ਸਫ਼ਰ ਆਪਾਂ ਕਿਸੇ ਨਾ ਕਿਸੇ ਭੂਗੋਲਿਕ ਜਗ੍ਹਾ ਦਾ ਹੀ ਸਫ਼ਰ ਕਰਦੇ ਹਾਂ ਜੀ। ਭੂਗੋਲਿਕਤਾ ਪਹਿਲੀ ਚੀਜ਼ ਹੈ। ਦੂਜੀ ਹੈ ਸ਼ਖਸੀਅਤ, ਜਿਹੜਾ ਬੰਦਾ ਸਫ਼ਰ ਕਰਨ ਜਾ ਰਿਹਾ ਲੇਖਕ ਹੈ ਜੀ, ਉਹਦੀ ਸ਼ਖਸੀਅਤ ਦਾ ਉਹਦੇ ਪਰ ਅਸਰ ਨਜ਼ਰ ਆਉਂਦਾ ਜੀ। ਉਹ ਕਿਸ ਤਰ੍ਹਾਂ ਵਿਵਹਾਰ ਕਰਦਾ ਲੋਕਾਂ ਦੇ ਨਾਲ, ਕੀ ਉਹਦੀ ਗੱਲਬਾਤ ਹੁੰਦੀ ਹੈ, ਕੀ ਚੀਜ਼ਾਂ ਨੋਟ ਕਰਦਾ, ਉਹਦੀ ਸ਼ਖਸੀਅਤ ਨਜ਼ਰ ਆਉਂਦੀ ਹੈ। ਕਿਹੜੀਆਂ ਚੀਜ਼ਾਂ ਉਹ ਦੇਖਣਾ ਚਾਹੁੰਦਾ, ਜਿੱਥੇ ਗਿਆ ਉਹ ਕਿਹੜੀਆਂ ਚੀਜ਼ਾਂ ਦਾ ਵਰਣਨ ਕਰਦਾ। ਅੱਗੇ ਸਾਹਿਤਕਤਾ ਹੈ ਜੀ, ਸਿੱਧਾ ਹੀ ਉੱਥੇ ਘਟਨਾਵਾਂ ਦਾ ਹੀ ਵਰਣਨ ਨਹੀਂ ਹੁੰਦਾ ਵੀ ਇੱਦਾਂ ਗਿਆ ਇੱਦਾਂ, ਉਹਦੇ ਵਿੱਚ ਸਾਹਿਤਕਤਾ ਹੁੰਦੀ, ਸ਼ਬਦਾਂ ਦੀ ਚੋਣ, ਮੁਹਾਵਰੇ, ਇਹ ਸਾਰੀਆਂ ਚੀਜ਼ਾਂ ਉਹਦੇ ਵਿੱਚ ਆਉਂਦੀਆਂ, ਸਾਹਿਤਕਤਾ। ਅੱਗੇ ਹੈ ਜੀ ਵਰਗੀਕਰਨ, ਦੋ ਤਰ੍ਹਾਂ ਨਾਲ ਕੀਤਾ ਗਿਆ ਜੀ। ਪਹਿਲੇ ਹੈ ਜੀ ਸਵਦੇਸ਼ ਸੰਬੰਧੀ, ਸਵਦੇਸ਼ ਸੰਬੰਧੀ ਜਿਹੜੇ ਸਫ਼ਰਨਾਮੇ ਹੈ ਉਹਨਾਂ ਦੇ ਵਿੱਚ ਕੀ ਚੀਜ਼ ਹੈ, ਜਿੱਦਾਂ ਅਸੀਂ ਆਪਣੇ ਹੀ ਦੇਸ਼ ਦੇ ਵਿੱਚ ਕਿਸੇ ਹਿੱਲ ਸਟੇਸ਼ਨ ਦੇ ਪਹਾੜੀ ਏਰੀਏ ਦੇ ਵਿੱਚ ਗਏ ਹਾਂ ਜੀ, ਉੱਥੋਂ ਦਾ ਵਰਣਨ ਹੈ। ਕਿਸੇ ਦੂਜੀ ਸਟੇਟ ਦੇ ਵਿੱਚ ਜਾਂਦੇ ਹਾਂ ਜੀ, ਉੱਥੋਂ ਦਾ ਜਿਹੜਾ ਵਰਣਨ ਹੈ, ਜਾਂ ਅਸੀਂ ਕਿਸੇ ਆਪਣੇ ਦੇਸ਼ ਦੇ ਵਿੱਚ ਧਾਰਮਿਕ ਜਗ੍ਹਾ ਦੇ ਵਿੱਚ ਜਾਂਦੇ ਹਾਂ, ਉਹਨੂੰ ਅਸੀਂ ਕਹਿੰਦੇ ਹਾਂ ਸਵਦੇਸ਼ ਸੰਬੰਧੀ ਸਫ਼ਰਨਾਮੇ। ਠੀਕ ਹੈ ਜੀ। ਦੂਜਾ ਹੈ ਜੀ ਪ੍ਰਦੇਸ਼ ਸੰਬੰਧੀ, ਜਦੋਂ ਜਿਹੜਾ ਲੇਖਕ ਹੈ ਉਹ ਬਾਹਰਲੇ ਦੇਸ਼ ਕਿਤੇ ਜਾਂਦਾ ਹੈਗਾ, ਦੇਸ਼ ਤੋਂ ਬਾਹਰ, ਉਹਨੂੰ ਪ੍ਰਦੇਸ਼ ਸੰਬੰਧੀ ਸਫ਼ਰਨਾਮੇ ਕਿਹਾ ਜਾਂਦਾ, ਵਿਦੇਸ਼ ਸੰਬੰਧੀ ਵੀ ਕਹਿ ਸਕਦੇ ਹਾਂ ਜੀ। ਇਹਨਾਂ ਨੂੰ ਕੁਛ ਉਪਵਰਗ ਹੈਗੇ ਜੀ, ਉਹ ਹੈਗੇ ਜੀ ਯੂਰਪ ਨਾਲ ਸੰਬੰਧੀ, ਅਮੈਰੀਕਾ ਨਾਲ ਸੰਬੰਧਿਤ ਹੈਗੇ ਜੀ, ਰੂਸ ਨਾਲ, ਅਫਗਾਨਿਸਤਾਨ ਨਾਲ, ਪਾਕਿਸਤਾਨ ਨਾਲ, ਮਲਾਇਆ ਨਾਲ ਅਤੇ ਫੁਟਕਲ। ਇਹ ਸੱਤ ਜਿਹੜੇ ਵਰਗਾਂ ਦੇ ਵਿੱਚ ਇਹਨੂੰ ਵੰਡਿਆ ਗਿਆ ਜੀ। ਯੂਰਪ ਦੇ ਦੇਸ਼ਾਂ 'ਚ ਕੋਈ ਗਿਆ ਉਹਨੂੰ ਯੂਰਪ ਨਾਲ ਸੰਬੰਧਿਤ ਕਹਿੰਦੇ ਆ, ਅਮੈਰੀਕਾ, ਕੈਨੇਡਾ ਇੱਥੇ ਗਿਆ ਉਹਨੂੰ ਅਮਰੀਕਾ ਨਾਲ ਸੰਬੰਧਿਤ, ਰੂਸ 'ਚ ਗਿਆ ਰੂਸ ਨਾਲ ਸੰਬੰਧਿਤ, ਅਫਗਾਨਿਸਤਾਨ, ਪਾਕਿਸਤਾਨ, ਮਲਾਇਆ ਅਤੇ ਫੁਟਕਲ। ਇਸ ਢੰਗ ਦੇ ਨਾਲ ਇਹਨਾਂ ਨੂੰ ਵੰਡਿਆ ਗਿਆ ਜੀ। ਅੱਜ ਦੀ ਸਾਡੀ ਵੀਡੀਓ ਦਾ ਲਾਸਟ ਸਾਹਿਤ ਰੂਪ ਹੈ ਜੀ ਜੀਵਨ ਕਥਾ। ਐਂਡ ਦੇ ਵਿੱਚ ਅਸੀਂ ਪਹੁੰਚ ਗਏ ਹਾਂ ਜੀ। ਉਮੀਦ ਹੈ ਤੁਸੀਂ ਕਾਫ਼ੀ ਇਹਨੂੰ ਲਾਈਕ ਕਰ ਰਹੇ ਹੋਵੋਗੇ, ਵੀਡੀਓ ਨੂੰ ਤੁਹਾਨੂੰ ਚੰਗਾ ਲੱਗੂਗਾ। ਜੀਵਨ ਕਥਾ, ਜੀਵਨ ਕਥਾ ਦੋ ਤਰ੍ਹਾਂ ਦੀ ਹੈ ਜੀ, ਇੱਕ ਹੈ ਜੀ ਜੀਵਨੀ, ਦੂਜੀ ਹੈ ਸਵੈ ਜੀਵਨੀ। ਜੀਵਨ ਕਥਾ ਦੇ ਤੱਤ ਇਹਨਾਂ ਦੇ ਵਿੱਚ ਸੇਮ ਹੁੰਦੇ ਆ। ਜੀਵਨੀ ਕੀ ਹੁੰਦੀ ਹੈ ਜੀ? ਜਦੋਂ ਅਸੀਂ ਕਿਸੇ ਦੂਸਰੇ ਦੇ ਜੀਵਨ ਬਾਰੇ ਲਿਖਦੇ ਹਾਂ ਉਹਨੂੰ ਜੀਵਨੀ ਕਹਿੰਦੇ ਆ। ਜੇ ਲੇਖਕ ਆਪਣੇ ਜੀਵਨ ਬਾਰੇ ਲਿਖ ਰਿਹਾ ਉਹਨੂੰ ਆਪਾਂ ਸਵੈ ਜੀਵਨੀ ਕਹਿੰਦੇ ਹਾਂ। ਚੀਜ਼ਾਂ ਲਗਭਗ ਸੇਮ ਹੁੰਦੀਆਂ ਦੋਨਾਂ ਦੇ ਵਿੱਚ। ਚਲੋ ਜੀ ਜੀਵਨ ਕਥਾ ਦੇ ਤੱਤ ਦੇਖ ਲੈਂਦੇ ਹਾਂ ਜੀ। ਪਹਿਲਾਂ ਜੀ ਜੀਵਨ ਵਰਤਾਂਤ, ਉਹਦੇ ਜ਼ਿੰਦਗੀ ਦੇ ਬਾਰੇ ਦੱਸਿਆ ਜਾਂਦਾ ਜੀ, ਬਚਪਨ ਹੈ, ਫਿਰ ਵੱਡਾ ਹੋਇਆ, ਫਿਰ ਉਹਨੇ ਕਿਆ ਕਿਆ ਪ੍ਰਾਪਤੀਆਂ ਕੀਤੀਆਂ, ਕਿੱਥੇ ਪੜ੍ਹਿਆ, ਇਹ ਸਾਰੀਆਂ ਚੀਜ਼ਾਂ। ਉਹ ਤੋਂ ਬਾਅਦ ਹੈ ਜੀ ਇਤਿਹਾਸਿਕਤਾ, ਹੁਣ ਕਿਉਂਕਿ ਜਿਹੜਾ ਕਿਸੇ ਦੀ ਜ਼ਿੰਦਗੀ ਨਾਲ ਸੰਬੰਧਿਤ ਹੈ, ਸਾਰੀਆਂ ਘਟਨਾਵਾਂ ਘਟੀਆਂ ਹੈਗੀਆਂ, ਇਹ ਇਤਿਹਾਸਕ ਹੁੰਦੀ ਹੈ ਜੀ। ਅੱਗੇ ਹੈ ਨਾਇਕ, ਕੋਈ ਨਾ ਕੋਈ ਹੀਰੋ ਜ਼ਰੂਰ ਹੁੰਦਾ ਜੀ, ਜਿਹਦੀ ਅਸੀਂ ਕਥਾ, ਜਿਹਦੀ ਜੀਵਨੀ ਲਿਖ ਰਹੇ ਹਾਂ, ਉਹ ਸਾਡੀ ਕਥਾ ਦਾ, ਸਾਡੀ ਜੀਵਨੀ ਦਾ ਜਾਂ ਸਵੈ ਜੀਵਨੀ ਦਾ ਨਾਇਕ ਹੈ। ਉਹ ਤੋਂ ਬਾਅਦ ਵਾਤਾਵਰਣ ਹੈ ਜੀ, ਮਾਹੌਲ ਕਿਸ ਤਰ੍ਹਾਂ ਦਾ ਜਿਸ ਸਮੇਂ ਉਹਦੀ ਜੀਵਨੀ ਲਿਖੀ ਜਾ ਰਹੀ ਹੈ। ਅਤੇ ਹੁਣ ਕਈ ਸਾਡੇ ਪੰਜਾਬੀ ਦੇ ਸਾਹਿਤਕਾਰਾਂ ਨੇ ਆਪਣੀਆਂ ਜੀਵਨੀਆਂ ਲਿਖੀਆਂ ਜੀ, ਉਹ ਦੇਸ਼ ਵੰਡ ਦਾ ਸਮਾਂ ਹੈਗਾ, ਉਹ ਫਿਰ ਉਸ ਤਰ੍ਹਾਂ ਦਾ ਮਾਹੌਲ ਹੁੰਦਾ, ਵੱਢ ਟੁੱਕ ਵਾਲਾ, ਮਾਰ ਕੱਟ ਵਾਲਾ, ਹੈ ਨਾ, ਇਹ ਚੀਜ਼ਾਂ ਹੈਗੀਆਂ। ਫਿਰ ਉਹ ਆਪਣੇ ਕਾਲਜ ਲਾਈਫ ਦੀ ਗੱਲ ਕਰਦੇ ਆ ਜਾਂ ਪੜ੍ਹਾਈ ਦੇ ਦਿਨਾਂ ਦੀ, ਫਿਰ ਉਸ ਤਰ੍ਹਾਂ ਦਾ ਮਾਹੌਲ ਹੁੰਦਾ, ਵਾਤਾਵਰਣ। ਅੱਗੇ ਹੈ ਜੀ ਭਾਸ਼ਾ ਅਤੇ ਸ਼ੈਲੀ, ਕਿਸ ਢੰਗ ਨਾਲ ਉਹਨੇ ਵਰਣਨ ਕੀਤਾ ਜੀ ਉਸ ਚੀਜ਼ ਨੂੰ, ਇਹ ਉਹਨਾਂ ਦੀ ਭਾਸ਼ਾ ਔਰ ਸ਼ੈਲੀ ਹੈ। ਹੁਣ ਵੈਸੇ ਜੇ ਅਸੀਂ ਗੱਲ ਕਰੀਏ, ਜਿਹੜਾ ਜੀਵਨੀ ਦਾ ਸਾਹਿਤ ਹੈ ਨਾ, ਇਹ ਥੋੜ੍ਹਾ ਬੋਰਿੰਗ ਮੰਨਿਆ ਜਾਂਦਾ ਦੂਜੇ ਕਹਾਣੀ ਔਰ ਕਵਿਤਾ ਦੇ ਮੁਕਾਬਲੇ 'ਚ। ਤੁਸੀਂ ਜੇ ਸਕੂਲ ਦੇ ਵਿੱਚ ਟੀਚ ਕੀਤਾ ਹੋਵੇ ਕਦੇ, ਜਾਂ ਆਪਣੇ ਜਿਹੜੇ ਤੁਹਾਡੇ ਪੜ੍ਹਨ ਦੇ ਦਿਨ ਹੈ ਉਦੋਂ ਯਾਦ ਕਰਿਓ, ਜਦੋਂ ਪੁਸਤਕ ਅਸੀਂ ਬੱਚਿਆਂ ਦੇ ਸਾਹਮਣੇ, ਜੇ ਤਾਂ ਕੋਈ ਕਹਾਣੀ ਹੋਵੇ ਪੁਸਤਕ ਦੇ 'ਚ, ਬੜੇ ਬੜੇ ਰੌਚਕਤਾ ਦੇ ਨਾਲ ਬੱਚੇ ਉਹਦੇ ਵੱਲੋਂ ਦੌੜਦੇ। ਜਦੋਂ ਕਿਸੇ ਦੀ ਲਾਈਫ ਸਟੋਰੀ ਆ ਜਾਂਦੀ ਹੈ, ਮਤਲਬ ਇੱਕ 8ਵੀਂ ਦੇ ਵਿੱਚ ਡਾਕਟਰ ਮਹਿੰਦਰ ਸਿੰਘ ਰੰਧਾਵਾ ਉਹਨਾਂ ਦੀ ਜੀਵਨੀ ਹੈ, ਜਦੋਂ ਤੁਸੀਂ ਕਲਾਸ ਦੇ ਵਿੱਚ ਜਾਓਗੇ ਨਾ,
ਉਹ ਬੱਚਿਆਂ ਨੂੰ ਪੜ੍ਹਾਉਣ ਦੀ ਕੋਸ਼ਿਸ਼ ਕਰੋਗੇ, ਬੱਚੇ ਬੜੇ ਉਹਨੂੰ ਲੈ ਦੇਖ ਕੇ ਨਿਰਾਸ਼ ਹੀ ਹੁੰਦੇ। ਮਤਲਬ ਭਾਸ਼ਾ ਸ਼ੈਲੀ ਜਿਹੜੀ ਬਹੁਤ ਇੰਪੋਰਟੈਂਟ ਚੀਜ਼ ਹੈ, ਜੀਵਨ ਦੀ ਕਹਾਣੀ ਨੂੰ ਤੁਸੀਂ ਕਿਸ ਢੰਗ ਨਾਲ ਦੱਸ ਰਹੇ ਹੋ। ਠੀਕ ਹੈ ਜੀ, ਅੱਗੇ ਹੈ ਜੀ ਵਰਗੀਕਰਨ। ਵਰਗੀਕਰਨ ਇਹਦਾ ਪਹਿਲਾ ਹੈ ਜੀ ਸ਼ੁੱਧ ਜੀਵਨੀ ਔਰ ਅਸ਼ੁੱਧ ਜੀਵਨੀ। ਸ਼ੁੱਧ ਜੀਵਨੀ ਕੀ ਚੀਜ਼ ਹੈ ਜੀ? ਜਿਹਦੇ ਵਿੱਚ ਜੋ ਘਟਨਾ ਘਟੀ ਹੈ ਉਹਨੂੰ ਐਜ਼ ਇਟ ਇਜ਼ ਜੇ ਅਸੀਂ ਦੱਸਦੇ ਹਾਂ ਉਹਨੂੰ ਆਪਾਂ ਸ਼ੁੱਧ ਜੀਵਨੀ ਕਿਹਾ ਜਾਂਦਾ। ਠੀਕ ਹੈ ਜੀ, ਜਿੱਦਾਂ ਦੀਆਂ ਘਟਨਾਵਾਂ ਸੀਗੀਆਂ, ਜਿਸ ਬੰਦੇ ਦੀ ਅਸੀਂ ਜੀਵਨੀ ਆਪਣੀ ਜਾਂ ਕਿਸੇ ਦੀ ਲਿਖ ਰਹੇ ਹਾਂ, ਜੋ ਬੰਦਾ ਰੀਅਲ ਦੇ ਵਿੱਚ ਹੈਗਾ ਅਸਲ ਦੇ ਵਿੱਚ, ਉਹਨੂੰ ਅਸੀਂ ਉਸੇ ਢੰਗ ਨਾਲ ਪੇਸ਼ ਕੀਤਾ, ਉਹਨੂੰ ਆਪਾਂ ਸ਼ੁੱਧ ਜੀਵਨੀ ਕਹਿੰਦੇ ਹਾਂ। ਅਸ਼ੁੱਧ ਜੀਵਨੀ ਕੀ ਹੈ ਜੀ? ਜੇ ਤੁਸੀਂ ਉਹਨੂੰ ਹੀਰੋ ਬਣਾਤਾ, ਵਧਾ ਚੜਾ ਕੇ ਗੱਲਾਂ ਦੱਸਣੀਆਂ ਲੰਬੀਆਂ ਚੌੜੀਆਂ ਬਣਾ ਬਣਾ ਕੇ, ਉਹ ਅਸ਼ੁੱਧ ਜੀਵਨੀ ਹੈ। ਮਤਲਬ ਅਸਲ ਦੇ ਵਿੱਚ ਜਿਹੜੀ ਚੀਜ਼ ਸੀਗੀ ਉਹਦੇ ਨਾਲੋਂ ਜ਼ਿਆਦਾ ਕਿਤੇ ਜ਼ਿਆਦਾ ਉਹਨੂੰ ਹੀਰੋ ਬਣਾ ਦਈਏ ਵੀ ਅਸੀਂ ਹੁਣ ਚਲੋ ਇਹਦੇ ਬਾਰੇ ਲਿਖ ਰਹੇ ਹਾਂ ਜੀ, ਇਹਦੇ ਬਾਰੇ ਜਿੰਨਾ ਅਸੀਂ ਵੱਧ ਲਿਖ ਸਕੀਏ ਉਹਨੂੰ ਆਪਾਂ ਫਿਰ ਅਸ਼ੁੱਧ ਜੀਵਨੀ ਕਹਾਂਗੇ, ਉਹ ਸ਼ੁੱਧ ਜੀਵਨੀ ਨਹੀਂ ਹੈ ਜੀ। ਠੀਕ ਹੈ ਜੀ, ਅੱਗੇ ਹੈ ਜੀ ਜੀਵਨੀ ਦੀ ਵਰਗ ਵੰਡ ਕੀਤੀ ਗਈ ਹੈ ਜੀ। ਰਾਜਨੀਤਿਕ ਜੀਵਨੀ ਹੈ ਜੀ, ਸਾਹਿਤਿਕ ਜੀਵਨੀ। ਰਾਜਨੀਤਿਕ ਹੈ ਜੀ ਕਿਸੇ ਰਾਜਨੀਤਿਕ ਸ਼ਖਸੀਅਤ ਦੇ ਉੱਪਰ, ਜੇ ਕੋਈ ਮੁੱਖ ਮੰਤਰੀ ਹੈ ਕੋਈ ਜਾਂ ਰਾਜਨੀਤਿਕ ਸੰਘਰਸ਼ ਨਾਲ ਜੁੜਿਆ ਹੋਇਆ ਵਿਅਕਤੀ ਹੈ ਜੀ, ਉਹਦੀ ਜੀਵਨੀ ਲਿਖਦੇ ਹਾਂ। ਅਤੇ ਸਾਹਿਤਿਕ ਜੀਵਨੀ ਹੈ ਜੀ ਕਿਸੇ ਸਾਹਿਤਕਾਰ ਦੇ ਜੀਵਨ ਨਾਲ ਸੰਬੰਧਿਤ ਹੈ, ਕੋਈ ਕਲਾਕਾਰ ਹੋਇਆ ਜੀ। ਅੱਗੇ ਹੈ ਜੀ ਸੱਭਿਆਚਾਰਕ ਜੀਵਨੀ। ਸੱਭਿਆਚਾਰਕ ਜੀਵਨੀ ਹੈ ਜੀ ਜਿਹੜਾ ਧਾਰਮਿਕ, ਅਧਿਆਤਮਿਕ, ਸਦਾਚਾਰਕ, ਸਮਾਜਿਕ ਸੰਘਰਸ਼ ਨਾਲ ਕੋਈ ਵਿਅਕਤੀ ਜੁੜਿਆ ਰਿਹਾ ਜੀ, ਆਦਰਸ਼ਾਂ ਨੂੰ ਲੈ ਕੇ ਚੱਲਣ ਵਾਲਾ ਸੀਗਾ, ਉਹਦੀ ਜੀਵਨੀ ਹੈ ਜੀ। ਅੱਗੇ ਹੈ ਜੀ ਵਿਗਿਆਨਿਕ ਜੀਵਨੀ, ਕਿਸੇ ਸਾਇੰਟਿਸਟ ਜਿਹੜੇ ਵਿਗਿਆਨੀ ਹੈ ਉਹਨਾਂ ਦੇ ਜੀਵਨ ਦੇ ਉੱਪਰ ਲਿਖੀ, ਜਿੱਦਾਂ ਹੁਣ ਕੋਈ ਡਾਕਟਰ APJ ਅਬਦੁਲ ਕਲਾਮ ਜਾਂ ਮੇਰੀ ਕਿਊਰੀ ਦੇ ਉੱਪਰ ਲਿਖੀਆਂ ਹੋਈਆਂ ਜੀਵਨੀਆਂ ਜੀ, ਡਾਕਟਰ CV ਰਮਨ ਹੈਗੇ ਜੀ ਉਹਨਾਂ ਦੀ ਜੀਵਨੀਆਂ, ਇਸ ਤਰ੍ਹਾਂ ਵਿਗਿਆਨਿਕ ਜੀਵਨੀ ਉਹਨਾਂ ਨੂੰ ਆਪਾਂ ਕਹਾਂਗੇ। ਅੱਗੇ ਜੀ ਇਤਿਹਾਸਕ ਜੀਵਨੀ, ਕਿਸੇ ਇਤਿਹਾਸਕ ਪਾਤਰ ਦੇ ਉੱਪਰ ਅਸੀਂ ਲਿਖਦੇ ਹਾਂ ਜੀ, ਉਹ ਇਤਿਹਾਸਿਕ ਜੀਵਨੀ ਹੈ। ਅੱਗੇ ਰਾਜਨੀਤਿਕ ਜੀਵਨੀ, ਰਾਜਨੀਤਿਕ ਜੀਵਨੀ ਦੀ ਗੱਲ ਹੋ ਗਈ ਜੀ ਪਹਿਲਾਂ, ਹੈ ਨਾ। ਅਤੇ ਉਹ ਤੋਂ ਬਾਅਦ ਹੈ ਜੀ ਸਮਾਜਿਕ ਜੀਵਨੀ, ਮਨੁੱਖ ਜਿਹੜਾ ਸਮਾਜਿਕ ਪ੍ਰਾਣੀ ਹੈ ਜੀ, ਸਮਾਜ ਦੇ ਵਿੱਚ ਕੋਈ ਆਗੂ ਨੂੰ ਕਿਸੇ ਨੂੰ ਦੇਖਦਾ, ਉਹਨੇ ਬੜਾ ਸਮਾਜ ਸੁਧਾਰ ਦਾ ਬੀੜਾ ਚੱਕਿਆ, ਉਹਨੇ ਕੋਈ ਬਹੁਤ ਇੱਦਾਂ ਦੇ ਕੰਮ ਕੀਤੇ ਹੈ ਜੀ, ਕਿਸੇ ਖਾਸ ਕਬੀਲੇ, ਨਸਲ, ਜਾਤ ਨਾਲ ਸੰਬੰਧਿਤ ਸੀਗਾ, ਉਹਨਾਂ ਦੇ ਸੁਧਾਰ ਦੇ ਲਈ ਉਹਨੇ ਕੰਮ ਕੀਤੇ ਹੈ ਜੀ, ਉਹਨੂੰ ਸਮਾਜਿਕ ਜੀਵਨੀ ਅਸੀਂ ਕਹਿੰਦੇ ਹਾਂ ਜੀ। ਅੱਗੇ ਸਾਹਿਤਿਕ ਜੀਵਨੀ ਦੀ ਗੱਲ ਹੋ ਚੁੱਕੀ ਹੈ ਜੀ ਪਹਿਲਾਂ, ਕਿਸੇ ਸਾਹਿਤਿਕ ਸ਼ਖਸੀਅਤ ਦੇ ਬਾਰੇ 'ਚ ਹੁੰਦੀ ਹੈ। ਅੱਗੇ ਜੀ ਰਾਸ਼ਟਰੀ ਜੀਵਨੀ ਹੈ। ਰਾਸ਼ਟਰੀ ਜੀਵਨੀ ਦਾ ਅਰਥ ਹੈ ਜੀ ਆਪਣੇ ਪ੍ਰਾਂਤ ਜਾਂ ਭੂਗੋਲਿਕ ਜਿਹੜੀਆਂ ਸਾਡੀਆਂ ਹੈਗੀਆਂ ਉਹਦੇ ਨਾਲ ਸੰਬੰਧਿਤ ਜਿਹੜਾ ਹੈਗਾ ਜੀ ਉਹਨੂੰ ਆਪਾਂ ਰਾਜਨੀਤਿਕ ਜੀਵਨੀ ਕਹਿੰਦੇ ਹਾਂ। ਅੱਗੇ ਹੈ ਜੀ ਸੰਪਰਦਾਇਕ ਜੀਵਨੀ। ਸੰਪਰਦਾਇਕ ਜੀਵਨੀ ਜਿਹੜਾ ਇਹ ਹੈਗਾ ਜੀ ਕਿਸੇ ਜਿਹੜੇ ਸਾਡੇ ਅਲੱਗ ਅਲੱਗ ਤਰ੍ਹਾਂ ਦੇ ਡੇਰੇ ਹੁੰਦੇ ਆ, ਸੰਪਰਦਾਵਾਂ ਹੁੰਦੀਆਂ ਜੀ, ਉਹਨਾਂ ਦੇ ਜਿਹੜੇ ਮੁਖੀ ਹੋਏ ਆ ਉਹਨਾਂ ਦੇ ਬਾਰੇ 'ਚ ਬਹੁਤ ਸਾਰੇ ਲੇਖਕਾਂ ਨੇ ਲਿਖੀਆਂ ਜੀ ਜੀਵਨੀਆਂ, ਉਹਨਾਂ ਨੂੰ ਆਪਾਂ ਸੰਪਰਦਾਇਕ ਜੀਵਨੀ ਕਹਿੰਦੇ। ਚਲੋ ਹੁਣ ਮੈਂ ਨਾਮ ਨਹੀਂ ਇੱਥੇ ਕਿਸੇ ਦਾ ਵੀ ਲਊਂਗਾ, ਫਿਰ ਕੁਛ ਹੋਰ ਤਰ੍ਹਾਂ ਦੀ ਗੱਲ ਹੋ ਜਾਂਦੀ, ਪਰ ਆਪਾਂ ਸਿੰਪਲ ਇਹਨੂੰ ਸਮਝ ਲਈਏ ਜੀ, ਜਿਹੜੇ ਸੰਪਰਦਾਇ ਅਲੱਗ ਅਲੱਗ ਚੱਲ ਰਹੇ ਆ ਜੀ ਉਹਨਾਂ ਸੰਪਰਦਾਇਆਂ ਦੇ ਜਿਹੜੇ ਮੁਖੀ ਹੋਏ ਆ ਜੀ, ਜਾਂ ਕੋਈ ਉਹਨਾਂ ਦੇ ਮਹਾਨ ਉਹਦੇ ਵਿੱਚ ਸੰਤ ਵਗੈਰਾ ਹੁੰਦੇ ਆ ਉਹਨਾਂ ਦੇ ਬਾਰੇ 'ਚ ਲਿਖੀਆਂ ਜਾਂਦੀਆਂ, ਉਹਨਾਂ ਨੂੰ ਆਪਾਂ ਸੰਪਰਦਾਇਕ ਜੀਵਨੀ ਕਹਿੰਦੇ ਹਾਂ। ਅਤੇ ਅੱਗੇ ਆ ਜੀ ਫੁਟਕਲ ਜੀਵਨੀ। ਇਹ ਤੋਂ ਇਲਾਵਾ ਜਿੰਨੀਆਂ ਵੀ ਬਾਕੀ ਜੀਵਨੀਆਂ ਉੱਪਰ ਜਿਹੜੇ ਸੀ ਇਹ 7 ਵਰਗ ਦੱਸਿਆ ਜੀ, ਉਹ ਫੁਟਕਲ ਜੀਵਨੀਆਂ ਦੀਆਂ। ਉਹਦੇ 'ਚ ਹੋ ਸਕਦਾ ਜੀ ਕੋਈ ਖੇਡ ਜਗਤ ਨਾਲ ਸੰਬੰਧਿਤ ਹੋਵੇ, ਜਿੱਦਾਂ ਮਿਲਖਾ ਸਿੰਘ ਹੋਰਾਂ ਬਾਰੇ ਲਿਖਿਆ ਜੀ, ਪ੍ਰਿੰਸੀਪਲ ਸਰਵਣ ਸਿੰਘ ਉਹਨਾਂ ਨੇ ਕਾਫੀ ਇਸ ਤਰ੍ਹਾਂ ਦੀਆਂ ਜੀਵਨੀਆਂ ਲਿਖੀਆਂ ਜੀ, ਅਤੇ ਪਹਾੜੀ ਮੁਹਿੰਮਾਂ ਦੇ ਨਾਲ ਸੰਬੰਧਿਤ ਹੋਰ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਹੈਗੀਆਂ। ਇਹ ਸਾਡਾ ਸੀਗਾ ਜੀ ਸਾਹਿਤ ਦੇ ਰੂਪ ਦੇ ਉੱਪਰ, ਬੜੀ ਆਪਾਂ ਕੋਸ਼ਿਸ਼ ਕੀਤੀ ਹੈ ਜੀ ਸ਼ਾਰਟਕੱਟ ਦੇ ਵਿੱਚ ਚੱਲਣ ਦੀ, ਪਰ ਹਰੇਕ ਜਿਹੜਾ ਇਹਦਾ ਪੱਖ ਹੈ ਉਹਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਕਰਦੇ ਹਾਂ ਜੀ ਤੁਹਾਨੂੰ ਅੱਛੀ ਲੱਗੀ ਹੋਊਗੀ ਵੀਡੀਓ, ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਬੈਲ ਆਈਕਨ ਦਬਾਓ, ਬਹੁਤ ਤੁਹਾਡਾ ਧੰਨਵਾਦ ਹੈ। ਬਾਕੀ ਤੁਸੀਂ ਕਮੈਂਟ ਕਰਿਓ ਜੀ, ਇੱਕ ਬੱਚੇ ਨੇ ਕਮੈਂਟ ਕੀਤਾ ਸੀ ਸਾਹਿਤ ਦੇ ਰੂਪ ਦਾ, ਉਹਦੀ ਫਿਰ ਅਸੀਂ ਅੱਜ ਇਹ ਵੀਡੀਓ ਬਣਾਈ ਆ। ਅੱਗੇ ਵੀ ਤੁਸੀਂ ਜਿਸ ਤਰ੍ਹਾਂ ਦੀ ਕਮੈਂਟ ਤੁਹਾਡੇ ਹੋਣਗੇ ਉਸ ਤਰ੍ਹਾਂ ਦੀ ਅਸੀਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ। SST ਦੇ ਵਿਸ਼ੇ ਹੈਗੇ ਆ ਜੀ, ਪੰਜਾਬੀ ਦੇ ਨਾਲ ਸੰਬੰਧਿਤ ਟੋਟਲ ਜਿਹੜੇ ਵਿਸ਼ੇ ਆ ਉਹਨਾਂ ਦੇ ਉੱਪਰ ਅਸੀਂ ਵੀਡੀਓਜ਼ ਬਣਾ ਰਹੇ ਹਾਂ ਹੌਲੀ ਹੌਲੀ। ਅਤੇ ਵੈਸੇ 12 ਸਾਲ ਤੋਂ ਟੀਚਿੰਗ ਕਰ ਰਹੇ ਹਾਂ ਜੀ, ਪਹਿਲੀ ਵਾਰੀ ਯੂਟਿਊਬ ਦੇ ਉੱਪਰ ਟਰਾਈ ਕਰ ਰਹੇ ਹਾਂ। ਲਾਈਕ ਔਰ ਕਮੈਂਟ ਕਰਨ ਵਿੱਚ ਕੰਜੂਸੀ ਨਾ ਕਰਿਆ ਕਰੋ, ਤੁਹਾਨੂੰ ਪੇਟੀਐਮ ਕਰਨ ਲਈ ਨਹੀਂ ਕਹਿੰਦੇ, ਹੈ ਨਾ ਕੋਈ ਵਟਸਐਪ ਗਰੁੱਪ ਜੁਆਇਨ ਕਰਨ ਲਈ ਕਹਾਂਗੇ। ਹਾਂ ਕਿਸੇ ਨੂੰ PDF ਚਾਹੀਦੀ ਉਹ ਜ਼ਰੂਰ ਦੱਸ ਦਿਓ, ਉਹਨਾਂ ਨੂੰ ਆਪਾਂ ਜ਼ਰੂਰ ਸੈਂਡ ਕਰ ਸਕਦੇ ਹਾਂ ਕਿਸੇ ਵੀ ਤਰ੍ਹਾਂ ਦੀ, ਇਹਨਾਂ ਵਿਸ਼ਿਆਂ ਦੇ ਨਾਲ ਸੰਬੰਧਿਤ ਉਹਦਾ ਕੋਈ ਪੈਸਾ ਨਹੀਂ ਹੋਊਗਾ। ਇੱਦਾਂ ਨਹੀਂ ਕਹਾਂਗੇ ਵੀ ਸਾਨੂੰ 300 ਰੁਪਏ ਦੇ ਦਿਉ, 400 ਦੇ ਦਿਉ, ਆਪਾਂ ਤੁਹਾਨੂੰ PDF ਸੈਂਡ ਕਰਾਂਗੇ, ਇੱਦਾਂ ਨਹੀਂ ਹੋਊਗਾ ਕਦੇ ਵੀ। ਠੀਕ ਹੈ ਜੀ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਇਸ ਵੀਡੀਓ ਨੂੰ ਦੇਖਿਆ, ਅਤੇ ਸਾਰਿਆਂ ਦੇ ਨਾਲ ਸ਼ੇਅਰ ਕਰੋ ਜੀ, ਲਾਈਕ ਜ਼ਰੂਰ ਕਰਿਓ। ਜਲਦੀ ਹੀ ਨਵੀਂ ਵੀਡੀਓ ਲੈ ਕੇ ਆਵਾਂਗੇ, ਔਰ ਇੱਕ ਪੰਜਾਬੀ ਸਾਹਿਤ ਦੇ ਨਾਲ ਸੰਬੰਧਿਤ ਕਵਿਤਾਵਾਂ ਜਿਹੜੀਆਂ ਹੈਗੀਆਂ ਉਹ ਅਸੀਂ ਅਪਲੋਡ ਕਰ ਰਹੇ ਹਾਂ, ਉਹ ਵੀ ਜੇ ਤੁਸੀਂ ਕਮੈਂਟ ਦੇ ਵਿੱਚ ਲਿਖੋ ਕਿਹੜੀ ਕਵਿਤਾ ਤੁਸੀਂ ਕਿਸੇ ਖਾਸ ਕਵੀ ਦੀ ਚਾਹੁੰਦੇ ਹੋ ਤਾਂ ਉਹਦੀ ਆਪਾਂ ਪੋਸਟ ਕਰਨ ਦੀ ਕੋਸ਼ਿਸ਼ ਕਰਾਂਗੇ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।